पता नहीं इधर आके क्यों रहन लग गई। मैंने तो जो उधर चरणों ना दस दी भी वह तो सरपंच के घर रही, मैं तो मुड़ जाती ना, ना फोन करे ना होर, हार के इधर आई होंगी। चल देखती हाँ जाके की गलबात है, जाके पता लगू हूँ की पता है क्यों इधर आ गई। हाँ आ बैठी बेबे सत है। श्रीकाल बेबे। सत श्री अकाल। तो ठीक है, ते तू इत्थे बह गई आगे, ना फोन करे ना होर। मैं पहला उधर बग गई तो तो मैंने चंगा होगा चरणों मिल गई, उन्हें दसा कहिंदे तो सरपंच दे घरे रीत। पहले मैनू ऐ दस, फोन मैनू 3 दिन हो गए लाउंदी नू, चक्किया फोन तो? मैं आप आही गल कहने वाली सी, मैनू भी 3 दिन हो गए क्यों नहीं चकदी हैं होर। आपा किते होर नू तां नहीं किसे नू लाई जांदे। बेबे तेरे फोन नू ना कुछ होया पिया, तू ध्यान नाल देख। चल तू तो मन्या किसी होर दा नंबर लाई जांदी, हुण वी पढ़ी लिखी नहीं हैगी, मेरे इन्ने दिनों के फोन कर दिया ना, फोन चकदी, रिंग जाके कट्टिया जांदा फोन, ये की चक्कर है? की पता हैगा मैनू, मैंने तो आप फिक्र लगी चल तां चल ही आई हाँ मैं। पानी लिया वा। ना ना पानी दी तो कोई लोड़ नहीं हैगी, ठंड तो हैगी है, मीह पैंदे चाह आई हैगी। चल कोई ना बेबे, ती कोल तां अगला आउंदा ही हुंदा मीह पैंदे च, हुण तो तेनू पता लग गया वी मैं अंकल के रहनी हां। हुण तो पता लग गया, पता किन्नी फिक्र हो गई सी मैनू। बेबे उधर ना डर वाला लगता सीगा, फिर अंकल आ गए, मैं अंकल नूं दस्या, मैं अंकल इधर डर बहुत लगता, कहिंदे तू उधर ही चल वी इत्थे की आ। चलो तो पुत वधिया हो गया, शाबाश है सरपंच दे। पर आए भी मैनू तो फिक्र होगी ना भी गल की होगी, जिंदा लग्या पे होर मेरी जान निकलने वाली होगी। नहीं, ओह तां बस तां आ गई सीगी वी, उधर है नहीं ना कल्ली दा की बटदा। वो तो ठीक है, हम तो ठीक रहने, मैनू आए दस। हां बेबे ठीक रहनी आ, चल शुक्र है, तू ठीक आ? ठीक है। मैनू की हुंदा हैगा, प्रभ किवें आ? प्रभ ठीक हैगा। चल वधिया, ते याद जो ओनू ओनू कदों उरे लियाउणा हैगा, छुट्टियां च लेके आवां तेरे कोले, कोई ना बेबे देखदे आ। याद करदा रहना मम्मी को इतने मैं। आजाद कुट्टो, मैं चाहता तू किथे बह गई? अंकल चाह बनाई बैठे ने। अंकल कोई ना मैं आप ही ले जूंगी, बेबे आई चल हुई आ। चल, चरना सरपंच बोली है ना। ते बेबे मैं कहंदी सी भी तू ना हाँ हजे ना प्रभ वाले ओ घर है ना भी इत्थे लियाना, मैं हाँ सरपंची च खड़ी होऊंगी। अच्छा बता, हाँ फिर तो वधिया है। फिर ऐ वोटां दा सिलसिला, ऐ बच्चे नूं कोई इन्नी की गल होगी फिर औखा हो जूगा। ना ना फिर नहीं, मैं ना एक दिन मिला के ले जूंगी तुझे, हाँ तू है ना, मिला के जरूर ले जी, करदा गल ही रहना नहीं मैं। करदा फोन ते, इन्ना चंपड़े होया हो। पता मामी ना किन्ना खेड़ देगा, बड़ा ही चाउट कर देना आपसे जी। महा चल वधिया, जी लाई रख बैठा हूं तो, सही गल आ, पर कदे तो याद करदा है ना मम्मी, कहना जदों मम्मी कोले जाना है। कोई नहीं जिदन मैं मैं मदद उरे लिया ना, मामी दा भी जी नहीं लगना। होर, ता ही मैं नहीं लिया हैगी, अज हाँ कल्ले ही ने हो। मैं फिर भज के जाया मैं। काम कार वधिया चली जांदा भाई हुण। हाँ तो कम वधिया, बस तेरी फिक्र ही लगी रहिंदी मैनू, होर कोई फिक्र नहीं हैगी। बस बेबे हुण तां की फिकर आ, खैर सुख नाल इधर वोटां जिहा लंघ जाण, जित गए तां वधिया ही वधिया है। हाँ पुत, परमात्मा क्यों नहीं जित्याऊगा। तू की किसी का ओ करदी माड़ा करदी है। हाँ हाँ वधिया बेबे तो बैठी है, हो तकली बेबे। हाँ पुत, इधर आ तू जा दस बेबे, की इधर कर। अंकल नूं बह चल जाने दे। कोई गल नहीं, मैं जल इधर बह बह जा, तो जाना। इधर ही बह जा। होर दस ठीक हो? हाँ ठीक है, वधिया, तू दस सकदा। वधिया पुत, आ वधिया कीता, मैनू भी फिक्र लग रहा थी भी कली है उधर। तू चल तू कली इधर उधर ही नहीं लिया। दस्या मैनूं, मैं गया थे उधर आके तो पता लेना था, ये कहते मैनूं डर वाड़ लगता। मैं भाई डर ना, तो उत्थे भाग चल। ये कहते हाँ मैनूं, मैं लोग आएगा ना, मैं लोग तो बड़ा उस कहने के, लोगों नूं कि लोग तो हुंदे कहने कि हुण कि मैं तेरे कोल आउंदा नहीं गा। लोकां दा तो नहीं मुंह फड़िया जांदा, लोकां तो की लैणा तू है, चल पता पता हैगा बैठा। बेबे, फिर भी हाँ औखा तो हो ही जाता है, तो चल तू नहीं, हुण कड़ा आउंदा नहीं गा, बिकर हुंदी हुण बिकर कोई कह के नहीं आंदा रोज दा हुंदा गेड़ा इत्थे उहदा, डेली दा गेड़ा। ना, हुण की करना आउंदा है इत्थे। बस अभी बहाने तुरे फिरदा, ये इत्थे की आउंदी है, ये किवें बैठी है, ले जनानी बसाई करी जो कमला होया फिरदा मैनूं लगदा। ओनू तकलीफ की है, कोई डर तकलीफ होना ए है ओनू। बेबे, डर नु ए आ हाँ भी किते मैं ना हार जा सरपंची च, होर की डर नु हाँ है, पहला तां है नहीं सीधे हक नाल कोई बराबर खड़न वाला, हुण मैं बराबर खड़ गई डरे डर नु। डर ही डर है ओनू। हाँ किन्ने कुछ कर ले हो, आपदा जोर ला ले जाए, दारू दियां बोतलां पई जाए, पैसे वंडी जाए लोकां नूं, पर जित्तोंगे तां तुसीं, इन्ना तां मैनूं पता है, मेरा मन कहिंदा। इन्ना तां बेबे सानू भी पता भी जीतांगे तां असीं। हाँ ओनू कौन ओह करदा, उत्तों उत्तों करी जांदे ने खाण पीण दे मारे, सही गल आ, मगरों देखी। हाँ उन्हूं ऐ पता नहीं हाँ मेरी किन्नी कुछ आ, आ पुछदा उन्हूं कोई काला गधा नहीं हैगा। हाँ उही तो गल है। चल तू चाह पा लिया, चाह बनी पई है, चल तू फिर बेबी मैं पी चाह लिया लिया, तू मैं ठीक तो, है, चल मैं ले भूख आप भी तो मर रहा। चल बाली ना पाई, चंगा कोई पी ना के तुरी जी, कड़ा बाली दूर है। कोई ना बेबे।
हाँ तो ठीक है। ठंडा और तू दस पुत कम कुम किवें? बस ठीक है, बस तेन पता ही है कमां दा, बस हुण ਇਹਨੂੰ ਦੇਖਾ ਰੀਤਾ ਕੇ ਨਾ ਜੀ ਲੱਗੇ ਰਹਿੰਦਾ। ਹਾਂ ਚਲੋ ਵਧੀਆ, ਬੈਠਾ ਰਹਿੰਦਾ ਸੀਗਾ ਨਾਲੇ ਇਹਦਾ ਵੀ ਲੱਗਿਆ ਰਹਿੰਦਾ, ਵਧੀਆ ਦਿਨ ਨਿਕਲਦਾ ਹੁਣ ਨਾ, ਮੈਨੂੰ ਫਿਕਰ ਨਹੀਂ ਹੁਣ ਹੈਗੀ। ਪਰ 3 ਦਿਨ ਤਾਂ ਮੈਨੂੰ ਹੋ ਗਏ ਜੀ ਫੋਨ ਲਾਉਂਦੀ ਚੱਕਦੀ ਨਾ, ਪਤਾ ਨਹੀਂ ਮੈਥੋਂ ਹੀ ਗਲਤ ਲੱਗ ਜਾਂਦੀ, ਨਿਗਾਹ ਕਮਜ਼ੋਰ ਹੈ ਜਦੋਂ, ਅਤੇ ਮੈਨੂੰ ਫਿਕਰ ਹੋ ਗਈ, ਮੈਂ ਕਿਹਾ ਮੈਂ ਤਾਂ ਆਪ ਹੀ ਜਾਵਾਂ ਫਿਰ ਪਤਾ ਲੱਗੂਗਾ। ਚਲੋ ਠੀਕ ਆ, ਹੁਣ ਆ ਕੇ ਸਾਰੀ ਗੱਲ ਦਾ ਪਤਾ ਲੱਗਿਆ ਮੈਨੂੰ, ਕਿਉਂ ਨਹੀਂ ਉਧਰ ਗਈ, ਉੱਥੇ ਜਿੰਦਾ ਲੱਗਿਆ ਪਿਆ, ਫਿਰ ਮੇਰਾ ਹੋਰ ਦਿਮਾਗ ਖਰਾਬ ਹੋ ਗਿਆ। ਮੈਂ ਬੂਮਾ ਮੰਦਰ ਵੀ ਤਾਂ ਜਿੰਦਾ ਲੱਗ ਰਿਹਾ, ਫਿਰ ਉਧਰ ਕੋਈ ਲੇਡੀਜ ਹੈ ਚਰਨ ਕੌਰ, ਹਾਂ ਉਹਨੇ ਦੱਸਿਆ, ਕਹਿੰਦੀ ਉਹਨੂੰ ਤਾਂ ਵੀ ਬੇਬੇ ਸਰਪੰਚ ਲੈ ਗਿਆ। ਫਿਰ ਮੇਰੇ ਤੇ ਜਾਨ ਜਾਨ ਜੀ ਆਈ, ਮੈਂ ਕਿਹਾ ਸ਼ੁਕਰ ਆ, ਚੱਲ ਫਿਕਰ ਵਾਲੀ ਗੱਲ ਤਾਂ ਨਹੀਂ ਰਹੀ। ਮੈਨੂੰ ਕੰਗਿਆ ਨੇ ਕਿਹਾ ਦਨੇ ਬੁੜੇ ਚਾਰਨ ਨੂੰ ਕਿਹਾ, ਉਹਨਾਂ ਨੇ ਤਰੁੰ ਕਿਹਾ, ਹਾਂ ਤੇ ਸੀ ਤੇ ਬੰਦੇ ਤੇ ਤੂੰ ਨੇ ਵੀ ਕਿਹਾ, ਕਹਿੰਦੇ ਇਕੱਲੇ ਰਹਿੰਦੇ ਸਰਪੰਚਾ, ਹੁਣ ਤੂੰ ਕਿਹੜਾ ਵੀ ਹੈਗਾ ਯਾਰ, ਇਕੱਲਾ ਹੈਗਾ, ਨਾਲੇ ਤਾਂ ਆਹੋ ਹੋਊਗਾ ਤੂੰ ਉੱਧਰ ਜਾ ਗਿਆ। ਹੂੰ ਨਾਲੇ ਤੈਨੂੰ ਸੌਖਾ ਵੀ ਬੁੱਕ ਚੁੱਕ ਲਾ ਲੈ ਬੇਬੇ, ਆਹ ਕਰਕੇ ਫਿਰ ਮੈਂ ਇੱਧਰ ਹੀ ਲੈ ਰਿਹਾ। ਚੱਲ ਪੁੱਤ ਵਧੀਆ ਹੋ ਗਿਆ, ਆਲੋ ਅੰਕਲ ਪੁੱਤ ਤੂੰ ਨਹੀਂ ਲਈ ਆਪਦੇ ਵਾਸਤੇ? ਮੈਂ ਫੇਰ ਪੀਊਂਗੀ ਬੇਬੇ ਠਹਿਰ ਕੇ, ਜੇ ਅਜੇ ਸੀਨ ਕਰ, ਫੇਰ ਗਰਮ ਹੈ। ਹੋਰ ਕੋਈ ਹੁਣ ਕੋਈ ਉਹ ਤਾਂ ਨਹੀਂ ਮੈਨੂੰ ਵੀ ਤੈਨੂੰ ਕੋਈ ਤਕਲੀਫ ਕੋਈ ਯਾਰ ਵਾਲੀ ਗੱਲ? ਮੈਂ ਹੈ ਹੁਣ ਤਾਂ ਕੋਈ ਗੱਲ ਨਹੀਂ, ਤੂੰ ਰਹਿ 5-4 ਦਿਨ। 5-4 ਦਿਨ ਤਾਂ ਫਿਰ ਉਹਨੇ ਨਹੀਂ ਰਹਿਣਾ, ਰੱਬ ਨੇ ਆਪਣੇ ਨੇ। ਹੋਰ ਬੇਬੇ ਤੂੰ ਨਾਲ ਲਿਆਉਂਦੀ, ਛੁੱਟੀ ਹੋਣੀ ਹੁਣ ਤਾਂ ਉਹਨੂੰ। ਛੁੱਟੀ ਤਾਂ ਸੀਗੀ, ਫਿਰ ਉਹਦੀ ਮਾਮੀ ਆਦੀ ਮੇਰਾ ਜੀ ਨਹੀਂ ਲੱਗਣਾ ਇਹਤੋਂ ਬਿਨਾ, ਕਹਿੰਦੀ ਬੇਬੇ ਰਹਿਣ ਦੇਣ, ਤਾਂ ਦੋਨਾਂ ਦੀ ਵਾਲੀ ਬਣਦੀ ਆ ਮਾਮੀ ਦੇ ਉੱਤੇ ਦੀ। ਹੋਰ ਚਲੋ ਕਰ ਲਓ, 2-3 ਛੁੱਟੀਆਂ ਤਾਂ ਆਉਣਗੀਆਂ ਹੁਣ ਉਹਨੂੰ ਦਿਵਾਲੀ ਦੀਆਂ। ਹਾਂ ਹੈਗੀਆਂ ਤਾਂ ਦਿਵਾਲੀ ਦੀਆਂ। ਤੇ ਤੂੰ ਆ ਜਾਂਦੀ ਕਿੱਦਾਂ ਦਿਨ ਵਿੱਚ ਦੀ, ਤੂੰ ਮਾਰ ਲੈਂਦੀ ਗੇੜਾ ਕਿ ਵੋਟਾਂ ਕਰਕੇ ਨਹੀਂ ਆਇਆ ਜਾਣਾ ਹੁਣ ਤਾਂ ਇੱਥੋਂ? ਦੇਖਦੀ ਆ ਬੇਬੇ, ਤੈਨੂੰ ਪਤਾ ਹੀ ਆ ਪੈਰ ਪੈਰ ਤੇ ਤਾਂ ਦੁਸ਼ਮਣ ਖੜੇ ਨੇ, ਕੀ ਪਤਾ ਕਿਹਦੇ ਮਨ 'ਚ ਕੀ ਚੱਲਦਾ, ਮੈਂ ਤਾਂ ਗੇਟ ਤੱਕ ਵੀ ਬਾਹਰ ਨਹੀਂ ਜਾਂਦੀ। ਕੱਲੀ ਤਾਂ ਆਈ ਵੀ ਨਾ ਕਿਤੇ, ਠੀਕ ਹੈ? ਤੈਨੂੰ ਪਤਾ ਬੇਬੇ ਔਖਾ ਏ, ਪਹਿਲੀ ਗੱਲ ਤਾਂ ਮੈਂ ਹੀ ਆ ਜਾਊਂ, ਤੂੰ ਆਈ ਨਾ। ਹਾਂ ਤੂੰ ਵੀ ਹੁਣ ਧਿਆਨ ਨਾਲ ਆਇਆ ਕਰ, ਕਿਸੇ ਦੇ ਮਨ ਦਾ ਕੋਈ ਭੇਤ ਨਹੀਂ, ਵਿਕਰ ਵਰਗਾ ਅਫਰਿਆ ਫਿਰਦਾ। ਲੈ ਸਮਾਂ ਵਧੀਆ ਹੈ ਬੁੜੀ, ਮੇਰੇ ਵਰਗੀ ਨੂੰ ਮਾਰ ਕੇ ਕੀ ਮਿਲੂਗਾ, ਜੁਰਮਾਨਾ ਹੀ ਪਊਗਾ, ਦੇਖੀ 1-2 ਲੱਖ ਤੋਂ ਘੱਟ ਨਹੀਂ, ਮੈਂ ਉਹ ਹਿਸਾਬ ਕਿਤਾਬ ਹੋਣਾ ਉਹਦਾ ਦੇਖੀ ਜਾਈ। ਬੇਬੇ ਤੂੰ 1-2 ਲੱਖ ਦੀ ਕਰ ਦੇ, ਤੇਰੀ ਜਾਨ ਤਾਂ ਨਾ ਸਾਡੇ ਵਾਸਤੇ ਕਰੋੜਾਂ ਦੀ ਆ, ਉਹ ਤਾਂ ਠੀਕ ਹੈ। ਪਹਿਲਾਂ ਪ੍ਰਭ ਦੇ ਡੈਡੀ ਦਾ ਕਿਤੇ ਕਿੰਨਾ ਕਿਸੇ ਨੇ ਬਦਲਾ ਲੈ ਲਿਆ, ਰਵੀ ਦਾ ਕਿੰਨਾ ਕਿਸੇ ਨੇ ਬਦਲਾ ਲੈ ਲਿਆ ਹੈ, ਜੇ ਬਦਲਾ ਲਿਆ ਵੀ ਸੀ ਤਾਂ ਉਹ ਫਿਰਦਾ ਵਿਕਰ, ਕੀ ਕਰ ਲਿਆ ਆਪਾਂ ਉਹਦਾ। ਲੈ ਮੈਨੂੰ ਐ ਨਹੀਂ ਸਮਝ ਆਉਂਦੀ, ਇੱਥੇ ਕੀ ਕਰਨ ਆਉਂਦਾ ਹੋ ਤੇਰੇ ਕੋਲੇ? ਇੱਥੇ ਰੋਣ ਆਉਂਦਾ, ਮੇਰੇ ਮੂੰਹ ਚੋਂ ਕਢਾਉਣ ਲੱਗਿਆ ਸੀ, ਹੋਰ ਕੁਛ ਕੱਢਦਾ ਕਰਨਾ ਬਾਹਰ ਆਏ ਨੂੰ, ਵੀ ਇੱਥੇ ਕੀ ਕਰਨ ਆਉਣਾ, ਹਜੇ ਕੀ ਕਸਰ ਰਹਿੰਦੀ ਹੈਗੀ। ਬੇਬੇ ਉਹ ਤਾਂ ਕੁੱਤਿਆਂ ਨਾਲੋਂ ਭੈੜਾ ਹੈ, ਜਿੰਨਾ ਮਰਜ਼ੀ ਉਹਨੂੰ ਧੱਕਿਆਂ ਨਾਲ ਬਾਹਰ ਕੱਢ ਦੇ, ਉਹਨੇ ਫੇਰ ਆ ਕੇ ਉੱਥੇ ਪੂੰਝਣਾ ਮਾਰ ਕੇ ਬਹਿਣਾ, ਉਹ ਨਹੀਂ ਹਟਦਾ ਹੈਗਾ, ਡਰ ਹੋਇਆ ਪਿਆ ਬਸ ਐਂ ਪਤਾ ਕਰਨ ਆਉਂਦਾ ਉਹ, ਵੀ ਜੇ ਮੈਨੂੰ ਐਂ ਕਹਿ ਦੇਣ ਵੀ ਅਸੀਂ ਬੈਠ ਜਾਂਦੇ ਹਾਂ, ਵੀ ਅਸੀਂ ਖੜੇ ਨਹੀਂ ਹੁੰਦੇ ਬੂਟਾਂ 'ਚ, ਆਹੀ ਗੱਲ ਹੈ ਵਿੱਚੋਂ ਤਾਂ ਆਹੀ ਗੱਲ ਹੈ। ਚੱਲ ਬੇਬੇ ਮੈਂ ਰੋਟੀ ਦੀ ਤਿਆਰੀ ਕਰਦੀ ਹਾਂ, ਤੂੰ ਬੈਠ ਹੈਂ। ਚਲ ਚੰਗਾ, ਹਾਂ ਪੀ ਲੈ ਚਾਹ। ਐਮਐਲਏ ਸਾਹਿਬ ਜੀ। ਹਾਂਜੀ ਹਾਂਜੀ ਸਰਪੰਚ ਸਾਹਿਬ, ਆ ਜਾ ਲੰਘੇ ਆਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ? ਹਾਂਜੀ ਹਾਂਜੀ ਵਧੀਆ। ਆ ਸਕਿਉਰਿਟੀ ਵਾਲੇ ਬਾਲੀ ਘੱਟ ਆ ਗਏ, ਕਿਤੇ ਕਿਤੇ ਇੰਨੇ ਇੰਨੇ ਖੜੇ ਹੁੰਦੇ ਨਹੀਂ ਹੈਗੇ ਨੇ ਜੀ, ਇੱਥੇ ਉੱਧਰ ਉੱਪਰ ਰਾਉਂਡ ਮਾਰਨ ਗਏ ਹੋਏ ਨੇ, 1-2 ਕੁ ਬਾਜ਼ਾਰ ਗਏ ਹੋਏ ਨੇ। ਅੱਛਾ, ਇੱਥੇ ਵੀ ਸਾਨੂੰ ਐਂ ਡਰ ਰਹਿੰਦਾ, ਗੇੜਾ ਮਾਰਨਾ ਪੈਂਦਾ ਸਾਰੇ ਹੈ, ਉਹ ਹੁੰਦਾ ਹੀ ਹੈ ਫਿਰ। ਫਿਰ ਆਹ ਕੈਮਰੇ ਕਾਹਦੇ ਵਾਸਤੇ ਲਵਾਈ ਏਡੇ ਏਡੇ? ਨਹੀਂ ਕੈਮਰੇ ਆਪਦੀ ਜਗ੍ਹਾ ਨੇ ਜੀ, ਉਹ ਆਪਦੀ ਜਗ੍ਹਾ ਖੜਾ, ਫਿਰ ਵੀ ਕਹਿੰਦੇ ਐਮਏ ਜਣ ਦਾ ਖਤਰ ਹੀ ਰਹਿੰਦਾ, ਕੋਈ ਸਹੀ ਗੱਲ ਆ ਤੁਹਾਡੀ। ਚਲੋ ਤੇ ਹੋਰ ਦੱਸੋ ਜੀ, ਕਿਵੇਂ ਬੁਲਾਇਆ ਸੀਗਾ? ਮੈਂ ਤਾਂ ਆਈ ਬੁਲਾਇਆ ਸੀ ਵੀ, ਫਿਰ ਚੱਲ ਰਹੀਆਂ ਨੇ ਤਿਆਰੀਆਂ ਫੁੱਲ। ਹਾਂਜੀ ਆਪਣੇ ਵੱਲੋਂ ਤੁਹਾਨੂੰ ਦੱਸਿਆ ਜੀ, ਮੈਂ ਤਾਂ ਪਹਿਲਾਂ ਵੀ ਕਹਿਤਾ ਸੀਗਾ, ਬੁਲਾਓ ਜੇ ਨਾ ਬੁਲਾਓ ਆਪਣੇ ਬੋਲੇ ਫੁੱਲ ਤਿਆਰੀ ਆ, ਜੇ ਤੁਹਾਨੂੰ ਕਹਿਤਾ ਮੈਂ ਸੀਟ ਕੱਢ ਕੇ ਦਿਉਂਗਾ ਤਾਂ ਕੱਢ ਕੇ ਦਿਉਂਗਾ। ਸੀਟ ਤਾਂ ਕੱਢਣੀ ਹੈ ਸਰਪੰਚ ਸਾਹਿਬ, ਸਾਨੂੰ ਤਾਂ ਤੁਹਾਡੇ ਤੋਂ ਪੂਰੀ ਉਮੀਦ ਹੈ। ਤੁਹਾਨੂੰ ਉਮੀਦ ਆ, ਆਪਾਂ ਕੰਮ ਹੀ ਇੰਨੇ ਕਰਿਆ ਜੀ, ਕੱਲੀ ਐਮਐਲਏ ਦੀ ਸੀਟ ਨਹੀਂ ਕੱਢ ਕੇ ਦਿੰਦਾ, ਤੇ ਨਾਲ ਸਰਪੰਚੀ ਦੀ ਵੀ ਕੱਢ ਕੇ ਦਿਉਂਗਾ, ਤੁਹਾਡੇ ਨਾਲ ਵਾਅਦਾ ਰਿਹਾ ਹੈ। ਕਿੱਥੇ ਰਹਿ ਗਿਆ, ਭਾਵੇਂ ਵਿਕਰ ਤੁਹਾਡਾ ਬੰਦਾ ਹੀ ਆ, ਮੈਨੂੰ ਕੋਈ ਚੱਕਰ ਨਹੀਂ ਗਾ, ਜਿੱਤੋ ਲਾਜ਼ਮੀ ਭਾਵੇਂ ਕਿੰਨੇ ਤੇ ਜਿੱਤ ਜਾ, ਤੇ ਨਾਲੇ ਆਪਾਂ ਪੈਸਾ ਨਹੀਂ ਲਾਉਣਾ ਤੇ ਕਿਸੇ ਦੇ ਘਰੇ ਨਹੀਂ ਜਾਣਾ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂਗਾ। ਨਹੀਂ ਨਹੀਂ ਸਰਪੰਚ ਸਾਹਿਬ, ਸਾਡਾ ਵੀ ਪੂਰਾ ਸਹਿਯੋਗ ਹੈ ਤੁਹਾਡੇ ਨਾਲ, ਤੇ ਬਹੁਤ ਖੁਸ਼ੀ ਦੀ ਗੱਲ ਹੋਊਗੀ ਵੀ ਤੁਸੀਂ ਸੀਟ ਕੱਢੋ, ਤੇ ਸਰਪੰਚ ਵੀ ਚਾਹੇ ਰੀਤ ਬਣੇ ਚਾਹੇ ਵਿਕਰ ਬਣੇ,
ਆਪਾਂ ਤਾਂ ਉਹ ਭਾਈ ਦੋਨਾਂ ਨੂੰ ਕਰਨੀ ਪੈਂਦੀ ਹੈ। ਜਿਹੜਾ ਹੁਣ ਸਰਪੰਚ ਤਾਂ ਤੁਸੀਂ ਖਰਚਾ ਕਰੋਗੇ ਉਹ ਤਾਂ ਵਿਕਰਵੰਨੀ ਕਰੋਗੇ, ਮੈਨੂੰ ਇੰਨਾ ਕੁ ਤਾਂ ਮੈਨੂੰ ਪਤਾ ਤੁਸੀਂ ਜ਼ੋਰ ਉੱਧਰ ਲਾਈ ਜਾਂਦੇ ਹੋ। ਚੱਲ ਤੁਹਾਡੀ ਕੋਈ ਗੱਲ ਨਹੀਂ ਜੀ, ਆਪਣੇ ਕਿਹੜਾ ਕੀ ਉਹ ਆ, ਚਲ ਉਹ ਜਿੱਤ ਜੂ, ਮੈਨੂੰ ਤਾਂ MLA ਦਾ ਜ਼ਰੂਰੀ ਆ, MLA ਮੈਂ ਬਣ ਜੂੰਗਾ, MLA ਟਿਕਟ ਨਹੀਂ ਤੁਹਾਨੂੰ ਹਾਰਨ ਦੇਣਾ, ਅਤੇ ਇਹ ਤੁਹਾਡਾ ਮੈਨੂੰ ਸਹਿਯੋਗ ਚਾਹੀਦਾ। ਬਾਕੀ ਸਿਰੇ ਗੱਲ ਰਹਿ ਗਈ ਸਰਪੰਚੀ ਦੀ, ਸਰਪੰਚੀ ਜਿਹੜੀ ਤੁਹਾਨੂੰ ਮੈਂ ਨਹੀਂ ਹਾਰਨ ਦਿੰਦਾ, ਕਿਉਂ ਉੱਥੇ ਮੇਰੀ ਪਹੁੰਚ ਆ ਗਈ। ਆਪਾਂ ਕੰਮ ਹੀ ਪਿੰਡ 'ਚ ਇੰਨੇ ਕਰੇ ਵੇ ਆ ਵੀ ਇਹੋ ਜਿਹੀ ਕੋਈ ਗੱਲ ਇਹ ਨਹੀਂ ਗੀ ਆਪਾਂ ਨੂੰ ਕੋਈ ਵੋਟ ਨਹੀਂ ਪਾਊਗਾ। ਪਤਾ ਕੀ ਹੈ ਸਰਪੰਚ ਸਾਹਿਬ, ਤੁਸੀਂ ਵੀ ਹੁਣ ਸਾਡੇ ਬੰਦੇ ਹੋ, ਸਾਨੂੰ ਤਾਂ ਬਿੱਕਰ ਵੀ ਓਦਾਂ ਹੀ ਹੈ, ਰੀਤ ਵੀ ਓਦਾਂ ਹੀ ਹੈ, ਸਾਨੂੰ ਤਾਂ ਦੋਨੇ ਪਾਸੇ ਮੈਨੂੰ ਰੱਖਣਾ ਪੈਂਦਾ ਜੀ, ਸਾਰਾ ਕੁਝ ਰੱਖਣਾ ਪੈਂਦਾ ਹੈ। ਤੁਸੀਂ ਵੀ ਕਿਸੇ ਗੱਲ ਤੇ ਉਹਨੂੰ ਉਹ ਕਰਿਆ, ਇੰਨਾ ਤਾਂ ਮੈਨੂੰ ਵੀ ਪਤਾ, ਆਪਣੇ ਕੋਲ ਕੋਈ ਇਤਰਾਜ਼ ਆ, ਮੈਂ ਗੱਲ ਛੇੜੀ ਕਿਤੇ ਤੁਹਾਡੇ ਕੋਲ? ਨਹੀਂ ਨਹੀਂ ਜੀ, ਤੁਸੀਂ ਕੋਈ ਗੱਲ ਕਿਤੇ ਨਹੀਂ, ਆਪਾਂ ਤੁਹਾਨੂੰ ਗੱਲ ਕਹੀ, ਜਾਂ ਤੁਹਾਨੂੰ ਕਹੀ ਹੋਵੇ ਜਾਂ ਉਹਨੂੰ ਬਹਾ ਦਿਓ ਜੇ ਕਿਤੇ ਕਹੀ ਹੈ, ਮੈਂ ਗੱਲ ਨਹੀਂ, ਕੋਈ ਗੱਲ ਨਹੀਂ, ਖੜਾ ਜਿਹਦੇ ਤਕਦੀਰ 'ਚ ਹੋਈ ਉਹ ਜਿੱਤ, ਜਿਹਦੇ 'ਚ ਕੀ ਗੱਲ ਆ, ਇਹਦਾ ਕਿਸਮਤ ਹੁੰਦੀ ਹੈ ਬੰਦੇ ਦੀ। ਤੇ ਨਾ ਹੀ ਤੁਸੀਂ ਮੈਨੂੰ ਕਿਤੇ ਕਿਹਾ ਵੀ ਸਰਪੰਚ ਵੀ ਛੱਡਾ ਉਹ ਬੰਦਾ ਤੁਸੀਂ ਬਹਿ ਜਾਓ, ਆਪ ਨਾ ਹੀ ਤੁਸੀਂ ਕਿਹਾ, ਨਾ ਹੀ ਮਾਪਾ ਕਿਹਾ, ਕੋਈ ਗੱਲ ਨਹੀਂ। ਜੇ ਅਸੀਂ ਜਿੱਤ ਜਾਂਗੇ ਅਸੀਂ ਕਿਹੜਾ ਕੋਈ ਛੋਟਾ ਮਾੜਾ ਕਰਾਂਗੇ, ਉਹਦਾ ਆਪਾਂ ਕੰਮ ਹੀ ਕਰਨਾ ਜੀ, ਆਪਾਂ ਇਹਦਾ ਕੰਮ ਹੋਣ ਪਿੰਡ ਦੇ। ਇਹ ਤਾਂ ਗੱਲ ਹੈ ਸਰਪੰਚ ਸਾਹਿਬ, ਫਿਰ ਹੀ ਬਣਨ ਦਾ ਫਾਇਦਾ, ਆਪਾਂ ਗਲਤ ਕੰਮ ਕੀਤਾ ਨਹੀਂ ਤਾਂ ਆਪਾਂ ਕਿਤੇ ਕਰਨਾ ਨਹੀਂ ਗਾ, ਬਸ ਐਂ ਸੀਗਾ। ਚਲੋ ਕੋਈ ਗੱਲ ਨਹੀਂ ਜੀ, ਮੈਂ ਤਾਂ ਹੀ ਆਇਆ ਸੀਗਾ, ਮੈਂ ਮਾੜਾ ਜਿਹਾ ਜਾਇਆ ਵਾਂ, ਤੇ ਮੁੰਡੇ ਨੇ ਉੱਤੇ ਕਿਹਾ ਸੀ ਕਹਿੰਦਾ ਮੈਂ ਮੇਲੇ ਕੋਲ ਗਿਆ ਸੀ ਅੱਜ, ਤੈਨੂੰ ਹੀ ਯਾਦ ਕਰੀ ਜਾਂਦੇ ਸੀਗੇ, ਮੈਂ ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਸਰਪੰਚ ਸਾਹਿਬ ਨੂੰ ਭੇਜੋ, ਚਲੋ ਮਾੜੀ ਮੋਟੀ ਖਬਰ ਸਾਰ ਮਿਲਦੀ ਰਹੇ ਤਾਂ ਠੀਕ ਹੁੰਦਾ, ਵਧੀਆ ਬੰਦਾ ਮੱਥੇ ਲੱਗਦਾ ਰਹੇ ਨਾ। ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਮਾਰ ਜਾਇਆ ਕਰਨਾ ਗੇੜਾ, ਬਾਕੀ ਸਿਰ ਤੁਹਾਨੂੰ ਦੱਸੀ ਹੈ ਗੱਲ ਵੀ ਉਹ ਗੱਲ ਤਾਂ ਹੈ ਨਹੀਂ ਗੀ ਵੀ ਤੁਹਾਨੂੰ ਮਨ ਚਾਹ ਗੱਲ ਹੋਊਗੀ ਵੀ ਸੀਟ ਨਾ ਨਿਕਲੂ, ਤੁਹਾਨੂੰ ਕਹਿਤਾ ਨਾ, ਸਿੱਧੀ ਗੰਟੀ ਆਪਣੀ ਤਾਂ ਬਸ, ਸੀਟ ਤਾਂ ਤੁਸੀਂ ਕੱਢਣੀ ਹੈ ਸਰਪੰਚ ਸਾਹਿਬ, ਫਿਰ ਉਹੀ ਗੱਲ ਮੈਂ ਤੁਹਾਨੂੰ ਕਹਿੰਦਾ ਕੱਢੀ ਪਈ ਆ, ਮੈਂ ਅੱਜ ਐਲਾਨ ਕਰ ਦੂੰ ਛੱਡਿਆ ਛੱਡ ਤੇ ਇੱਧਰਲੇ ਵਾਲੇ ਪਾਸੇ ਸੀਟ ਪੱਕੀ ਆ, ਵੈਰੀ ਗੁੱਡ, ਬਸ ਅੱਜ ਕਹਿ ਦਿਓ, ਜੇ ਕੱਲ ਨੂੰ 19 ਉੱਖੀ ਹੋ ਗਈ ਬਾਅਦ ਚ ਕਹਿ ਦੀ ਸਰਪੰਚ ਉਹਦੇ ਕੀ ਕਹਿੰਦਾ ਸੀਗਾ ਤੇ ਅੱਜ ਕੀ ਕਹਿਣਾ। ਬਾਕੀ ਸਿਰੇ ਗੱਲ ਰਹੀ ਸਰਪੰਚੀ ਦੀ, ਸਰਪੰਚੀ ਦੀ ਵੀ ਐਲਾਨ ਦੇਵਾਂ ਮੈਂ ਅੱਜ ਵੀ ਬਾਲਿਆਲੀ ਚ ਰੀਤ ਸਰਪੰਚ ਨਹੀਂ ਹੈ, ਬਸ ਤੁਹਾਡੇ ਨਾਲ ਵਾਅਦਾ ਰਿਹਾ ਹੈ। ਚਲੋ ਵਧੀਆ ਗੱਲ ਹੈ ਜੀ, ਕਿਉਂ ਮੈਨੂੰ ਪਤਾ ਮਾਣ ਹੈ ਸਾਨੂੰ ਜੇ ਅੱਜ ਕੱਲ ਜੀ ਕੰਮ ਨੂੰ ਵੋਟ ਨਹੀਂ ਪੈਂਦੀ ਨਾ ਤੇ ਮੁੜ ਕੇ ਸਰਪੰਚ ਕੋਈ ਛੱਡ ਦਿਆਂਗੇ, ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਕੋਈ ਬੰਦਾ ਅਜੇ ਕਿਸੇ ਚਾਹ ਦਾ ਕੱਪ ਨਹੀਂ ਪੀਤਾ, ਜੇ ਕੋਈ ਮੇਰੀ ਗਰੀਬ ਆ ਜੀ ਐਂ ਨਹੀਂ ਦੇਖੀ ਵੀ ਇਹਦੀ ਪੈਲਸ਼ਨ ਆ, ਕੋਈ ਢਿੱਲਾ ਮੱਠਾ ਬੰਦਾ ਅਜੇ ਆਪਦੇ ਕੋਲੋਂ ਦੇ ਦੀਏ ਭਾਈ, ਜਦੋਂ ਪੈਲਸ਼ਨ ਆ ਗਈ ਤਾਂ ਆਊਗੀ ਦੇਖੀ ਜਾਓ, ਤੈਨੂੰ ਮਾਰਨਾ ਤਾਂ ਨਹੀਂਗਾ। ਵਿੱਚ ਬੰਦੇ ਇਹੋ ਜਿਹੇ ਪਏ ਆ ਜਿਹਦੇ ਕੋਲ 1000-1500 ਪੈਲਸ਼ਨ ਦਾ ਹੁੰਦਾ, ਬੰਦੇ ਨੇ ਉਹੀ ਖਾਣਾ ਗਾ। ਜੇ ਬੰਦਾ ਕਿਰਨ ਢਿੱਲਾ ਹੋ ਗਿਆ 1000-1500 ਤਾਂ ਹੀ ਲੱਗ ਜਾਂਦਾ ਜੀ, ਅਤੇ ਮੁੜ ਕੇ ਮਹੀਨਾ ਕਿਹੜੇ ਹਿਸਾਬ ਨਾਲ ਲੰਘੂਗਾ। ਆਪਾਂ ਫਿਰ ਵੀ ਅਗਲੇ ਨੂੰ ਕਹਿੰਦੇ ਹਾਂ ਭਾਈ ਜਦੋਂ ਦੁੱਖ ਦੇ ਸੁੱਖ ਦੇ ਜਦੋਂ ਮਰਜ਼ੀ ਆਓ ਆਪਾਂ ਤੁਹਾਡੇ ਨਾਲ ਖੜੇ ਹਾਂ, ਜੇ ਫਿਰ ਵੀ ਨਾ ਵੋਟ ਪਾਊਗੀ ਜੀ ਤਾਂ ਇੱਦੋਂ ਦਾ ਰੱਬ ਦਾ ਨਾਂ ਗਾ। ਆਪਾਂ ਕੋਈ ਵੋਟ ਲੈਣ ਦੇ ਬਾਰੇ ਨਹੀਂ ਕਰਦੇ, ਮੇਰਾ ਫਰਜ਼ ਬਣਦਾ ਜਿੰਨਾ ਚਿਕ ਮੈਂ ਪਿੰਡ ਦਾ ਸਰਪੰਚ ਆ ਮੇਰਾ ਹੱਕ ਬਣਦਾ ਗਾ, ਹਰ ਇੱਕ ਬੰਨੀ ਸਿਰ ਤੇ ਹੱਥ ਧਰਾਂ। ਬਾਕੀ ਸੋਚਦੀ ਹੁੰਦੀ ਗੱਲ ਹੁੰਦੀ ਜੀ, ਮੈਂ ਕਹਿੰਦਾ ਮੈਂ ਸਰਪੰਚ ਮੈਂ ਕੀ ਲੈਣਾ ਕਿਤੇ ਨਹੀਂ ਵੀ ਪੈਨਸ਼ਨ ਆ ਜਾਊ ਉੱਥੋਂ ਲਿਆ ਖੜਾ ਕੇ ਤੇ ਇੱਥੇ ਮੈਂ ਹੁਣ ਥੋੜ੍ਹੀ ਵੰਡੀ ਜਾਣਾ, ਮੈਂ ਉਹ ਕੰਮ ਨਹੀਂ ਕਰਦਾ। ਮੈਂ ਕਹਿੰਦਾ ਮੈਂ ਕੋਈ ਗੱਲ ਨਹੀਂ, ਜੇ ਆਪਾਂ ਦੇ ਦਿਆਂਗੇ ਕਿਸੇ ਨੂੰ ਕਿੱਡੀ ਗੱਲ ਆ ਜੀ, ਪਰਮਾਤਮਾ ਦਿੱਤਾ ਸਾਰਾ ਕੁਛ ਸਾਡੇ ਕੋਲ, ਮੇਰੀ ਇਹ ਸੋਚ ਆ ਗਈ। ਨਹੀਂ ਨਹੀਂ ਬਹੁਤ ਸੋਹਣੀ ਸੋਚ ਹੈ ਸਰਪੰਚ ਸਾਹਿਬ, ਹਾਂ ਇਸੇ ਸੋਚ ਨੂੰ ਵੋਟ ਪੈਣੀ ਹੈ ਬਸ। ਠੀਕ ਹੈ ਜੀ, ਠੀਕ, ਆਹ ਗੱਲ ਹੁੰਦੀ ਹੈ ਤਾਂ ਤੁਹਾਨੂੰ ਮੈਂ ਕਹਿਣਾ ਗਾ ਕਿ ਆਦੇ ਤੇ ਬੰਦੇ ਨੂੰ ਪਤਾ ਹੁੰਦਾ। ਹਾਂਜੀ, ਸਰਪੰਚ ਇੰਨੀ ਵਾਰੀ ਜਿੱਤ ਲਈ, ਮੈਂ ਕਿਸੇ ਗੱਲ ਨਾਲ ਨਹੀਂ ਜਿੱਤ ਲਈ, ਕਿਸੇ ਦੇ ਘਰੇ ਨਹੀਂ ਕਹਿਣਗੇ। ਉੱਥੇ ਜਾ ਕੇ ਬਸ ਆਹ ਮੁੰਡੇ ਜਾਂਦੇ ਹੁੰਦੇ ਆ ਉਹ ਲਾ ਦਿੰਦੇ ਜਾ ਕੇ, ਆਪਣੇ ਪਤਾ ਲੱਗ ਜਾਂਦਾ ਹੁੰਦਾ, ਹਾਂ ਭਾਈ ਇਹਨਾਂ ਸਰਪੰਚ ਬਣ ਗਿਆ। ਬਹੁਤ ਸੋਹਣੀ ਗੱਲ ਹੈ ਜੀ, ਠੀਕ, ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਫਿਰ। ਠੀਕ ਹੈ ਜੀ, ਠੀਕ ਹੈ। ਸਰਪੰਚ ਸਾਹਿਬ ਸਾਹਿਬ ਕਰੀ ਜਾਂਦੇ ਅਸੀਂ ਇਹਨਾਂ ਨੂੰ, ਇਹ ਵੀ ਪਹਿਲਾਂ ਹੀ ਵਾਲੀਆਂ ਫੀਲਿੰਗਾਂ ਚੁੱਕੀ ਫਿਰਦੇ, ਕਹਿੰਦੇ ਸਰਪੰਚ ਤਾਂ ਸਾਡਾ ਹੀ ਬਣੂਗਾ। ਚਲੋ ਵਿਕਰ 'ਤੇ ਤਾਂ ਜ਼ੋਰ ਲਾਉਣ ਹੀ ਲਾਉਣਾ, ਦੋਵਾਂ 'ਚ ਕੋਈ ਵੀ ਜਿੱਤੇ ਅਸੀਂ ਤਾਂ ਕੰਮ ਹੀ ਲੈਣਾ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ, ਆ ਜਾਓ। ਪਹਿਲੀ ਗੱਲ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਭਾਈ ਹਰਦੀਪ ਸਿੰਘ ਮੰਗੂ, ਤੁਹਾਡਾ ਬਹੁਤ ਧੰਨਵਾਦ ਬਾਈ, ਧੰਨਵਾਦ ਕਰਦੇ ਤਾਂ ਥੱਕ ਜਾਂਗੇ ਤੁਹਾਡਾ, ਪਰ ਮੈਂ ਇਹੀ ਹੱਥ ਬੰਨ ਕੇ ਬੇਨਤੀ ਕਰਦਾ ਵੀ ਦੇਖੋ ਚਰਨ ਨੂੰ 15 ਸਾਲ ਹੋ ਗਏ ਉਹਨੂੰ ਜਿੱਤਦੇ ਆ ਰਹੇ ਨੂੰ, ਪਰ ਉਹਨੂੰ ਸੁੱਖ ਕੇ ਦਿੱਤਾ ਹੋਇਆ ਵੀ 15 ਸਾਲ ਉਹੀ ਸਰਪੰਚੀ ਕਰੀ ਜਾਵੇ, ਤੁਸੀਂ ਹੋਰ ਸਰਪੰਚ ਵੀ ਬਣਾ ਸਕਦੇ ਹੋ। ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਐਗਤੀ ਮੈਨੂੰ ਸਰਪੰਚ ਬਣਾ ਦਿਓ, ਅਤੇ ਆਪਣਾ ਚੋਣ ਨਿਸ਼ਾਨ ਹੈ ਘੜਾ, ਹਾਂ ਸਾਰਿਆਂ ਨੂੰ ਪਤਾ ਹੀ ਹੈ, ਹਾਂ ਪਾਣੀ ਦਾ ਭਰਿਆ ਹੋਇਆ ਘੜਾ, ਠੀਕ ਹੈ ਜੀ। ਅਤੇ ਇਹੀ ਬੇਨਤੀ ਹੈ ਮੇਰੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਕੰਮ ਧੰਦਾ ਛੱਡ ਕੇ ਸਾਡੇ ਨਾਲ ਖੜੇ ਹੋ, ਅਤੇ ਨਾਲੇ ਬਈ ਇੱਕ ਮੌਕਾ ਤਾਂ ਸਾਨੂੰ ਜ਼ਰੂਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਤੁਹਾਡੇ ਕੰਮ ਹੋਣਗੇ ਸਾਰੇ ਅਸੀਂ ਕਰਾਵਾਂਗੇ, ਇਹ ਸਾਡੀ ਜ਼ਿੰਮੇਵਾਰੀ ਆ। ਹਾਂ ਠੀਕ ਹੈ, ਗੱਲ
परसों से मीटिंग हुई, वह कहना मैं नहीं घर घर कह जाता, क्यों क्यों मैं तो वोट लोग ही वोटा पा देंगे, एडा हंकार एडा मान भी मैं तो घर बैठी भी वोटा पा दिया, मैं हाथ बनता फिर सोडे मूहरे हाथ बनने भी नहीं आता तो सू कह भी नहीं आता कि सोडा हक बनता उन्होंने वोटा पाने। मेरी यही बेनती है तुम गल न समझो, एक तो उन्होंने वोटा नहीं पाया, मैनू जिता है। धन्यवाद जी सोडे भाई, जो गलियां पक्या करा नालिया कना जो भी सोडे काम ने असं सारे करवावे, ठीक है, जो भी सोडी ग्रांट आऊगी सोडे राही लावे, असं यह नहीं है कि असं बुकल चकुड़ भन्ना जिनी भी ग्रांट लवेंगे असं मतलब कि गौरमेंट तो सोडे सामने लगेगी सोडे राही लगेगी, यही जी कोई गल नहीं कि असं आपदा बनावे, सानू आपदा बनाने की कोई लड़ नहीं, असं यह कहने भी असं सारा कुछ जिन्ना बनाइए तो असं नगर का बनाइए, असं गरीबों दियां भैणां दे माड़े मोटे ब्याह शादी भी करिए रल मिल के, ठीक है भाई। सोचदा हो इहो जिहियां गल्लां असीं उस तरह नहीं करदे, ठीक है, धन्नवाद है तुहाडा। देखो असीं तां दोने जी सारिआं दे घर घर जावांगे, घर घर जाके बेनती करांगे, ते उह घरे बैठा ही सरपंच ही करदा है। हाँ हाँ देखे भाई पानी बहुत खड़ा, ये असीं सारा ऐन बना देंगे कहना वधिया, इह जी कोई गल नहीं हैगी, ठीक है जी, धन्नवाद जी। हाँ हाँ चल अमनजीत कुरे निकल जाने चो चलिए आ जा। सत श्री अकाल भाई साहब, तुसी ऐ कर रहे हो जी, एक तो सरपंच मैनू बनाउणा, हाँ तो साडी हथ बन के बेनती है, तो तेरी मम्मी नू तेरे डैडी नू ते होर सारे भैन भाइयों नू जोर ला के कह, झंडे झुंडे कराने सारे तेथो ही करा गे, हां ठीक है ठीक है जी, वह भी साडा काम तुसी करना है, ठीक है देख ला, तू भी कहते थे ना तेन वोटा नहीं किसी ने पाया, आ देख सारे वोटा मैनू पागे, एक मेरी गल सुन ला, आप घरे कुछ मर्जी कही जाइए पर बाहर निकल के बंदे ना पता लगता है, लगता है कौन आपकी हमदर्दी च कौन खड़दा है, ठीक है हुण माइयां दी वोटा भैणां दी वोटा तै पवाउणियां भगवान ने, कोई ना बेफिक्र है माइयां मेरे मगर बथेरियां ने, ते सारे बाइयां नूं मैं कहिंदा रहूंगा, हां हां ठीक है, हुण तां तेरे हौसले बुलंद हो गए, मैं कहिंदी आ पूरा हौसला हो गया जद मैनूं इन्ने बंदियां ने कहता कि पक्कियां ने वोटां सोडियां, हुण ऐ कर आपां बतनी कोले ते करतारो कोले इन्हां कोले सारिआं कोले जा आईए, कित्थे खेत ना बगियां हुण आ जा फिर देख ले, झोना वड्ढी जांदे मैं तां इह गल कहिंदी सी, नहीं आ जा आप गेड़ा तो दीजिए वेड़े च, चल चल आ जा टिकर सिया, जिन्ना मर्जी किसी के घरे जाके मिन्नता कर ला, जित्तू का एक ही फेर चरना सरपंच जित्तू तेरी की मजाल है ओदे बराबर बंज कट दे भाई जी, होर भी बैठे ने इत्थे भी कह चलो वाहेगुरु जी का खालसा वाहेगुरु जी की फतेह। अच्छा जी असं हथ बन के बेनती करते हैं जी, एक तो आप सरपंच की चोण लड़ रहे हैं, तो चरने हो गए देख लो 15-20 साल हो गए सरपंची करते सुख के नहीं दिती, तो एक तो सारे मुझे हाथ बन के बेनती है भी एक तो सरपंच मैं बनना जी बिकर सिंह, तो अपना चो निशाना है पानी का भरया हुआ घड़ा, ठीक है जी, तो मेरी बेनती है साड़ी बेनती प्रवान करो, तो भैनों भी मैं बेनती करता सोनू भी अपने सारे परिवार दिया वोटा एक तो मैनू पायो जी, सानू भाई जी एक मौका जरूर दो, जो भी सोडे काम के नगर पंचायत के काम होंगे वो सोडे असं सारे करावे, यह जी कोई गल नहीं हैगी, हाँ जो भी पैसा लगेगा सारा सोडे सामने लगेगा, ए नहीं है कि असं आपदे बनाने की रखा, नहीं सानू आपदे बनाने की कोई लड़ नहीं, सानू यह चीज़ है भी असं नगर का बनाइए जो भी बनता, ठीक है जी, तो नाले वो ये गल भी कहता चरना सिंह, तो कहता मैंने तो 15 साल हो गए सरपंची करते, तो मैं किसी के घर घर जाके बेनतियां नहीं कीतियां, मैं मिन्नत नहीं कीतियां, मैं तो घर बैठे ही जिता देंदे, एडा हंकारी है तो वह हंकार एक तोड़ना जी, धन्यवाद जी, नाले जिहड़ा साडा टोबा गा सारा इत्थे आपां पार्क बनावांगे जी, जिवें हाँ सारे कुर्सियां करसियां ला देंगे पौधे ला देंगे वधिया सोहना सोहना पूरा वधिया पार्क बनावांगे जी, कोई गल नहीं बजुर्गो एक तो सारा कुछ सैट कर देंगे, ठीक है जी सारा का धन्यवाद जी, इन्हां भी मिल जू ते उधर गनमेल दा भी हो जूगा ते नाले साधू दा ते ਹੋ ਗਿਆ ਅੰਕਲ ਸਾਹਿਬ ਕਿਤਾਬ ਹਾਂ ਹੋ ਗਿਆ ਭਾਈ ਸਾਰਾ ਸਾਹਿਬ ਦਾ ਸੰਤੇ ਦਾ ਤੇ ਉਹਦਾ ਏਜੰਟ ਤੇ ਰਹਿੰਦਾ ਸੀਗਾ ਉਹਨਾਂ ਦੇ ਨਾਲ ਦੇ ਵਧੀਆ ਚੱਲ ਇਨ ਤਰ ਰੱਖੋ ਅੰਕਲ ਮੇਰੀ ਗੱਲ ਸੁਣੋ ਮੈਂ ਨਾ ਚੰਦ ਕਰਕੇ ਘਰੋਂ ਆਈ ਆ ਫਿਰ ਕੀ ਹੋ ਗਿਆ ਹੋਣਾ ਕੀ ਆ
ਵਿਕਰ ਨੇ ਸਾਰਾ ਪਿੰਡ ਨਾ ਆਪਣੇ ਮਗਰ ਲਾਇਆ ਹੋਇਆ ਬਾਜ਼ਾਰ ਚ ਗੇੜਾ ਦੇਣ ਗਿਆ ਸੀ ਕਹਿੰਦੀ ਕਹਿੰਦੀ ਸਾਰੀ ਇੰਨੀ ਜਨਤਾ ਉਹਦੇ ਮਗਰ ਮੈਂ ਤਾਂ ਹੈਰਾਨ ਰਹਿ ਗਈ ਮੈਨੂੰ ਤਾਂ ਐਂ ਡਰ ਲੱਗਦਾ ਅੰਕਲ ਕਿਤੇ ਆਪਾਂ ਹਾਰ ਨਾ ਜਾਈਏ ਤੁਸੀਂ ਵੀ ਕਿਸੇ ਦੇ ਘਰੇ ਗੇੜਾ ਗੂੜਾ ਮਾਰਿਓ ਲੈ ਫਿਰ ਉਹੀ ਗੱਲ ਤੂੰ ਹੁਣ ਉਹਦੀਆਂ ਗੱਲਾਂ ਤੋਂ ਡਰੀ ਜਾਨੀ ਜੇ ਇਕੱਠ ਹੋ ਗਿਆ ਫਿਰ ਕੀ ਹੋ ਗਿਆ ਉਹ ਇਕੱਠ ਤਾਂ ਸਾਰਿਆਂ ਮਗਰ ਹੀ ਹੁੰਦਾ ਜਿਹੜੇ ਬੰਦੇ ਜਿੱਤਦੇ ਹੁੰਦੇ ਆ ਉਹਨਾਂ ਮਗਰ ਵੀ ਇਕੱਠ ਹੁੰਦਾ ਜਿਹੜੇ ਹਾਰਦੇ ਹੁੰਦੇ ਆ ਉਹਨਾਂ ਮਗਰ ਵੀ ਇਕੱਠ ਹੁੰਦਾ ਜੇ ਤੂੰ ਇਹੀ ਹਿਸਾਬ ਲਾ ਇਹਨੇ ਹਾਰਨਾ ਗਾ ਤਾਂ ਇਹਦੇ ਮਨ ਇਕੱਠ ਹੈਗਾ ਨਹੀਂ ਨਹੀਂ ਅੰਕਲ ਮੈਨੂੰ ਚੰਦ ਕੌਰ ਨੇ ਦੱਸਿਆ ਕਹਿੰਦੇ ਜਿਹੜੇ ਹਿਸਾਬ ਨਾਲ ਇਕੱਠ ਆ ਵੀ ਲੱਗਦਾ ਨੀ ਵਿਕਰ ਹਾਰ ਜੂਗਾ ਆਪਣੀ ਤਾਂ ਬੇਇੱਜ਼ਤੀ ਬਹੁਤ ਹੋ ਜੂਗੀ ਜੇ ਤੈਨੂੰ ਮੈਂ ਖੜਾ ਕਰਿਆ ਨਾ ਤੇਰੀ ਬੇਇੱਜ਼ਤੀ ਨਹੀਂ ਹੁੰਦੀ ਜਾਂ ਤੂੰ ਹੁਣ ਪਿੰਡਾਂ ਦੇ ਵਿਸ਼ਵਾਸ ਕਰ ਲਾ ਤੇ ਚਾਹੇ ਫਿਰ ਮੇਰੇ ਤੇ ਵਿਸ਼ਵਾਸ ਕਰ ਲਾ ਇੱਕ ਦਿਨ ਤੈਨੂੰ ਵਿਸ਼ਵਾਸ ਕਰਨਾ ਹੀ ਪਊਗਾ ਜਦੋਂ ਦੱਸਦੀ ਨਾ ਮੈਨੂੰ ਮੇਰੇ ਕੰਮ ਤੇ ਵਿਸ਼ਵਾਸ ਆ ਜੇ ਅੱਜ ਕੱਲ੍ਹ ਕੰਮ ਨੂੰ ਵੋਟ ਨਹੀਂ ਪੈਂਦੀ ਨਾ ਫੇਰ ਨਹੀਂ ਵੋਟ ਪੈਂਦੀ ਅਜਿਹਾ ਕੰਮ ਤੂੰ ਮੈਨੂੰ ਐਂ ਦੱਸ ਦੇ ਆਪਣੇ ਪਿੰਡ 'ਚ ਕਿਹੜਾ ਕੰਮ ਆਗਾ ਜਿਹੜਾ ਹੋਇਆ ਨਹੀਂਗਾ ਸਾਰੇ ਕੰਮ ਕਰੇ ਆ ਫਿਰ ਵੋਟ ਕਿਉਂ ਨਾ ਪਊ ਉਹ ਤਾਂ ਠੀਕ ਆ ਪਰ ਫਿਰ ਵੀ ਲੋਕ ਦੋਗਲੇ ਨੇ ਫਿਰ ਵੀ ਵਿਕਰ ਪਿੱਛੇ ਕਿਉਂ ਤੁਰੇ ਫਿਰਦੇ ਨੇ ਲੋਕ ਦੋਗਲੇ ਉਹ ਹੁੰਦੇ ਆ ਜਿਹਨੇ ਕਿਸੇ ਕੋਲ ਖਾਣਾ ਹੋਵੇ ਲੈ ਕੇ ਪਰ ਜਿਨ੍ਹਾਂ ਨੇ ਕੰਮ ਮਗਰ ਜਾਣਾ ਉਹ ਲੋਕ ਦੋਗਲੇ ਨਹੀਂ ਹੁੰਦੇ ਜਿਹਨੇ ਆਪਾਂ ਤੋਂ ਕੰਮ ਲਿੱਤਾ ਜਾਂ ਜਿਹੜੇ ਸਿਆਣੇ ਬੰਦੇ ਪਿੰਡ 'ਚ ਹੈਗੇ ਆ ਵੀ ਆਪਾਂ ਵੋਟ ਆਹ ਥਾਂ 'ਤੇ ਪਾਉਣੀ ਆ ਆਪਣੇ ਪਿੰਡ ਦਾ ਕੰਮ ਹੋਊਗਾ ਉਹ ਵੋਟ ਬੰਦਾ ਪੈਸੇ ਮਗਰ ਲਾ ਕੇ ਨਹੀਂ ਪਾਉਂਦਾ ਉਹ ਵੋਟ ਬੰਦਾ ਉੱਥੇ ਹੀ ਪਾਊਗਾ ਜਿਹੜੀ ਵੋਟ ਆਪਾਂ ਨੂੰ ਪੈਣੀ ਆ ਉਹ ਤਾਂ ਪੈਣੀ ਆ ਭਾਈ ਜਿਹੜੇ ਵਿੱਚ ਪਿੰਡ 'ਚ ਲੋਕ ਹੁੰਦੇ ਆ ਪੈਸਾ ਮਗਰ ਜਾਂਦੇ ਹੁੰਦੇ ਆ ਉਹ ਵੋਟ ਉੱਧਰ ਜਾਊਗੀ ਮੈਂ ਤੁਹਾਨੂੰ ਦੱਸੀ ਆ ਨਾ ਆਪ ਨੂੰ ਵੀ ਪਤਾ ਵੀ ਸਾਰੇ ਪਿੰਡ ਦੇ ਲੋਕ ਤਾਂ ਨਹੀਂ ਹੋਗੇ ਜੇ ਪਿੰਡ 'ਚ 5000 ਵੋਟ ਆ 2500 ਉੱਧਰ ਹੋ ਜੂ 2500 ਉੱਧਰ ਹੋ ਜੂ ਸਾਰਾ ਪਿੰਡ ਤਾਂ ਨਹੀਂ ਉੱਧਰ ਹੋ ਜੂ ਸਾਰਾ ਪਿੰਡ ਤਾਂ ਨਹੀਂ ਮਾੜਾ ਹੁੰਦਾ ਜੇ ਉੱਥੇ ਮੰਨ ਕੇ ਚੱਲ 100 ਬੰਦੇ ਦਾ ਇਕੱਠ ਹੋ ਗਿਆ ਉਹ 50 ਦਾ ਹੋ ਗਿਆ ਉਹ ਹੋਰ ਇਦੋਂ ਤਾਂ ਹੈ ਨਹੀਂਗਾ ਉਹਨੂੰ ਇਕੱਠ ਕਹਿੰਦੇ ਅਗਲਾ ਫਿਰ ਕਿੱਡੀ ਗੱਲ ਹੋ ਗਈ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਜੀ ਮੈਂ ਬੇਕੂ ਨੂੰ ਵੀ ਦੱਸੀ ਜੀ ਗੱਲ ਇਹ ਵੀ ਮੈਂ ਕਿਸੇ ਘਰੇ ਨਹੀਂ ਜਾਂਦਾ ਜਿਹੜੀ ਗੱਲ ਕਹੀਤੀ ਸੋ ਕਹੀਤੀ ਬਸ ਮੈਨੂੰ ਮੇਰੇ ਕੰਮ ਤੇ ਮਾਣ ਆ ਤੂੰ ਡਰਨਾ ਕੋਈ ਗੱਲ ਨਹੀਂ ਜਿਹੜੇ ਬੰਦੇ ਉੱਥੇ ਹੋਣਗੇ ਤੇਰੇ ਕੋਲ ਤਾਂ ਹੋਣਾ ਹੈ ਮੇਰੇ ਕੋਲ ਇਦੋਂ ਪਹਿਲੇ ਫੋਨ ਆ ਗਿਆ ਸੀ ਚਲੋ ਠੀਕ ਅੰਕਲ ਜੇ ਤੁਹਾਨੂੰ ਬੰਦੇ ਨਾ ਉੱਥੇ ਜਿਹੜੇ ਬੰਦੇ 50 ਬੰਦੇ ਸੀ 25 ਬੰਦੇ ਤਾਂ ਉਹਨਾਂ ਦੇ ਆਪਣੇ ਸੀਗੇ ਅੱਛਾ ਚਲੋ ਜੇ ਤੁਹਾਨੂੰ ਤੁਹਾਡੇ ਕੰਮ ਤੇ ਇੰਨਾ ਮਾਣ ਆ ਫਿਰ ਆਪਾਂ ਨੂੰ ਕੀ ਲੋੜ ਆ ਸੋਚ ਕਰਨ ਦੀ ਤੈਨੂੰ ਜੋ ਕਹਿਤਾ ਨਾ ਤੂੰ ਸਰਪੰਚੀ ਚ ਪੱਕੀ ਹੈ ਬਸ ਲਿਖ ਕੇ ਲੈ ਲਾ ਮੈਨੂੰ ਇਦੋਂ ਉੱਤੇ ਤੈਨੂੰ ਮੈਂ ਕੋਈ ਵਿਸ਼ਵਾਸ ਨਹੀਂ ਦੇ ਸਕਦਾ ਜੇ ਆਪਾਂ ਨੂੰ ਆਹ ਗੱਲ ਦਾ ਪਹਿਲੇ ਡਰ ਹੁੰਦਾ ਨਾ ਮੈਂ ਤੈਨੂੰ ਸਰਪੰਚੀ ਚ ਖੜੀ ਨਹੀਂ ਕਰਦਾ ਸੀ ਜੇ ਤੈਨੂੰ ਕਰਿਆਗਾ ਇਸੇ ਗੱਲ ਤੇ ਹੀ ਕਰਿਆਗਾ ਜੇ ਆਪਾਂ ਹਾਰ ਗਏ ਨਾ ਮੈਨੂੰ ਤਾਂ ਉਦੋਂ ਵੀ ਜ਼ਿਆਦਾ ਬੇਇੱਜ਼ਤੀ ਹੈ ਤੈਨੂੰ ਨਹੀਂ ਕਿਸੇ ਨੇ ਕਹਿਣਾ ਮੈਨੂੰ ਕਹੂ ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਬਾਹਰ ਆਹ ਗੱਲ ਤੂੰ ਛੱਡ ਦੇ ਪਰ ਮੈਂ ਤੈਨੂੰ ਜਦੋਂ ਕਹਿਤਾ ਨਾ ਮੈਂ ਹਾਰਨਾ ਨਹੀਂ ਦਿੰਦਾ ਤੈਨੂੰ ਬਸ ਜੇ ਮੈਂ ਸਰਪੰਚੀ ਜੇ ਇੱਥੇ ਹਾਰ ਗਿਆ ਮੈਨੂੰ ਐਮਐਲਏ ਦੀ ਵੋਟ ਕਿਹੜੇ ਪਾਊਗਾ ਤੂੰ ਮੈਨੂੰ ਐਸਾ ਲਾ ਕੇ ਦੱਸ ਮੈਂ ਤਾਂ ਐਮਐਲਏ ਦੇ ਖੜਾ ਹੋ ਜਾਣਾਗਾ ਜਿਹੜਾ ਬੰਦਾ ਸਰਪੰਚੀ ਨਹੀਂ ਜਿੱਤ ਸਕਦਾ ਐਮਐਲਏ ਕਿਵੇਂ ਜਿੱਤ ਜੂਗਾ ਉਹੀ ਤਾਂ ਗੱਲ ਆ ਉਹੀ ਗੱਲ ਦਾ ਤਾਂ ਮੈਨੂੰ ਡਰ ਆ ਵੀ ਜੇ ਮੈਂ ਹੀ ਹਾਰ ਗਈ ਫਿਰ ਤੁਹਾਨੂੰ ਵੋਟ ਕਿਹੜਾ ਪਾਊਗਾ ਬਸ ਫਿਰ ਤੂੰ ਆਹੀ ਹਿਸਾਬ ਲਾ ਲੈਣਾ ਵੀ ਮੈਂ ਤਾਂ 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 ਵੱਡੇ ਵੱਡੇ ਉਹ ਕਰੀ ਰਹਿ ਬੈਠਾਗਾ ਤੇ ਤੂੰ ਆਹ ਸਰਪੰਚੀਆਂ ਜਿਹੜਾ ਹੀ ਜਾਂਦੇ ਆਪਾਂ ਸਰਪੰਚੀ ਚ ਨਹੀਂ ਹਾਰਦੇ ਇਹ ਮੈਥੋਂ ਲਿਖ ਕੇ ਲੈ ਲੈ ਜਿੰਨਾ ਮਰਜ਼ੀ ਪੈਸਾ ਬਣਦੇ ਕਿਵੇਂ ਕੁਛ ਵੀ ਕਰ ਲੈ ਪਰ ਨਹੀਂ ਮੈਨੂੰ ਉਹ ਕਰਨਾ ਮੈਨੂੰ ਵਿਸ਼ਵਾਸ ਆ ਪਿੰਡਾਂ ਤੇ ਵਿਸ਼ਵਾਸ ਆ ਮੈਨੂੰ ਮੇਰੇ ਮਾਲਕ ਤੇ ਭਰੋਸਾ ਆ ਬਸ ਠੀਕ ਆ ਅੰਕਲ ਜੇ ਤੁਹਾਨੂੰ ਯਕੀਨ ਆ ਰੱਬ ਤੇ ਫਿਰ ਮੈਨੂੰ ਵੀ ਰੱਬ ਤੇ ਯਕੀਨ ਆ ਹੁਣ ਤਾਂ ਰੱਬ ਤੇ ਡੋਰੀ ਸਿੱਟੀ ਹੋਈ ਆ ਕੋਈ ਕੁਛ ਕਹੀ ਜਾਵੇ ਕੋਈ ਗੱਲ ਨਹੀਂ ਭਾਈ ਸਾਡਾ ਤਾਂ ਰੱਬ ਤੇ ਭਰੋਸਾ ਜਿਹੜਾ ਤੈਨੂੰ ਕੋਈ ਕੁਛ ਕਹਿੰਦਾ ਆ ਕੇ ਐਵੇਂ ਕਿਸੇ ਮਗਰ ਲਾ ਕੇ ਤਾਂ ਮਾਲ ਜਾਣਾ ਹਰਾਏਗਾ ਠੀਕ ਆ ਤੂੰ ਆਪਦਾ ਕੰਮ ਜਿਹੜਾ ਤੈਨੂੰ ਦੱਸਿਆਗਾ ਉਹ ਕੰਮ ਕਰੀ ਚੱਲ ਇੱਕ ਦੋ ਕੰਮ ਜਿਹੜੇ ਤੈਨੂੰ ਦੱਸੇ ਪਿੰਡ 'ਚ ਰਹਿੰਦੇ ਹੈਗੇ ਆਪਾਂ ਉਹ ਕਰ ਦਿਆਂਗੇ ਆਪਾਂ ਨੂੰ ਕੋਈ ਨਹੀਂ ਉਹ ਵੋਟਾਂ ਤੋਂ ਪਹਿਲਾਂ ਮੈਂ 5-4 ਦਿਨ 'ਚ ਕਰ ਦੂੰਗਾ ਬਸ ਠੀਕ ਠੀਕ ਆ ਬਸ ਆਪਣਾ ਆਪਦਾ ਕੰਮ ਧਿਆਨ ਰੱਖ ਉਹਨੂੰ ਤੁਰਿਆ ਫਿਰਨਾ ਜਿੱਥੇ ਤੁਰਿਆ ਫਿਰਨਾ ਚਲੋ ਚਾਹ ਬਣਾ ਲਾ ਘੁੱਟ ਆਪਾਂ ਚਾਹ ਪੀਵਾਂਗੇ ਬਸ ਉਦੋਂ ਬਾਅਦ ਮੈਂ ਸਾਰਾ ਨਿਮੇੜ ਦਾ ਕੰਮ ਇਹਨਾਂ ਦਾ ਆ ਰਹਿ ਗਿਆ ਆ ਸਰਦਾਰਾ ਤੇ ਨਿੱਕਾ ਤੇ ਨੇਕਾ ਬਸ ਕਿਉਂ ਮਨਜੀਤ ਕੁਰੇ ਕਿਵੇਂ ਲੱਗਦਾ ਤੈਨੂੰ ਟਮ ਟਮਾ ਤਾਂ ਮੈਨੂੰ ਠੀਕ ਲੱਗਦਾ ਕੱਟ ਦੇ ਹਿਸਾਬ ਨਾਲ ਲੱਗਦਾ ਠੀਕ ਹਾਂ ਹਾਂ ਲੱਗਦਾ ਤਾਂ ਹੈਗਾ ਹੁਣ ਤਾਂ ਮੇਰਾ ਵੀ ਮਨ ਜਾ ਖੜ ਗਿਆ ਕਿਉਂ ਵੀ ਆਪਾਂ ਜਿੱਤਾਂਗੇ ਹੁਣ ਮਨ ਖੜ ਗਿਆ ਤੇਰਾ ਹਾਂ ਨਾ ਨਾ ਆ ਗਿਆ ਯਕੀਨ ਹਾਂ ਨਾ ਹੁਣ ਤਾਂ ਮੈਨੂੰ ਪੱਕਾ ਯਕੀਨ ਆ ਗਿਆ ਸਰਪੰਚੀ ਆਪਣੀ ਪੱਕੀ ਆ ਹਾਂ ਹਾਂ ਸਹੀ ਗੱਲ ਹੈ ਦੇਖ ਮਨਜੀਤ ਕੁਰੇ ਜੇ ਘਰੋਂ ਬਾਹਰ ਨਿਕਲਾਂਗੇ ਤਾਂ ਹੀ ਲੋਕਾਂ ਦਾ ਪਤਾ ਲੱਗਦਾ ਵੀ ਕੀ ਕੁਝ ਕਰਦੀ ਹੈ ਦੁਨੀਆ ਮੈਨੂੰ ਤਾਂ ਹੀ ਸੀਗਾ ਵੀ ਤੂੰ ਤਾਂ ਘਰੇ ਘਰੇ ਬੋਲਣ ਵਾਲਾ ਗਾ ਫੜਾ ਮਾਰਨ ਵਾਲਾ ਪਰ ਮੈਨੂੰ ਹੁਣ ਪਤਾ ਲੱਗਿਆ ਵੀ ਤੇਰੇ ਬੰਦਿਆਂ 'ਚ ਚੰਗੀ ਮੰਨਦੀ ਆ ਲੋਕਾਂ 'ਚ ਐਂ ਜੀ ਕੋਈ ਗੱਲ ਦੇਖ ਜਿੱਥੇ ਖੜਦੇ ਆ ਲੋਕ ਸਲਾਮਾ ਕਰਦੇ ਆ ਨਾ ਵਧੀਆ ਮੈਨੇ ਪੂਰੀ ਕਦਰ ਹੁਣ ਤੂੰ ਐਂ ਕਰ ਉਹੀ ਕਹਿੰਦੇ ਹੁੰਦੇ ਨੇ ਕਿ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧਾ ਉਹ ਗੱਲ ਹੈ ਹੁਣ ਤੈਨੂੰ ਸਮਝ ਤਾਂ ਸਾਰੀ ਹੈ ਮਨਜੀਤ ਕੁਰੇ ਦੇਖ ਮੈਂ ਕੀ ਸਿਖਾਵਾਂ ਮੈਨੂੰ ਸਿਖਾਉਣ ਦੀ ਲੋੜ ਨਹੀਂ ਤੈਨੂੰ ਵੀ ਇੱਥੋਂ ਸਭ ਕੋਈ ਕੋਈ ਚੀਜ਼ ਨਹੀਂ ਭੁੱਲੀ ਹਾਂ ਹਾਂ ਠੀਕ ਹੈ ਨਾ ਤੇ ਰਹੀ ਗੱਲ ਤੂੰ ਬਸ ਇਸੇ ਤਰ੍ਹਾਂ ਮਦਦ ਜਦੋਂ ਤੈਂ ਘਰੋਂ ਮਦਦ ਕਰਤੀ ਨਾ ਫਿਰ ਤਾਂ ਗੱਲ ਬਣ ਗਈ ਸਮਝ ਲੈ ਕਹਿੰਦੇ ਨਹੀਂ ਹੁੰਦੇ ਜੇ ਆਪਾਂ ਘਰੋਂ ਰੋਟੀ
ਕੋਈ ਨਾ ਵੀ ਨਹੀਂ ਲੈਂਦਾ ਸੱਚੀ ਗੱਲ ਰੋਟੀ ਤਾਂ ਖਵਾਉਣੀ ਦੂਰ ਰਹਿ ਗਈ ਚਾਹ ਨੂੰ ਵੀ ਨਹੀਂ ਕਹਿੰਦਾ ਵੀ ਪੀ ਜੀ ਹੁਣ ਤੇਰੀ ਰੋਟੀ ਤੋਂ ਮੈਨੂੰ ਯਾਦ ਆ ਗਈ ਗੱਲ ਵੀ ਆਪਣੇ ਅੱਜ ਦੋਨਾਂ ਜੀਆਂ ਦੀ ਕੋਈ ਸੱਥਰੀ ਪੈਗੀ ਆਪਾਂ ਦੋਨੇ ਜੀ ਹੱਸਦੇ ਖੇਡਦੇ ਸ਼ੁਰੂ ਹੋ ਗਏ ਜਿਹਦੇ ਘਰ ਦੇ ਵਿੱਚ ਥਵਾਕ ਹੈ ਠੀਕ ਹੈ ਨਾ ਉੱਥੇ ਸਭ ਕੁਝ ਹੀ ਹੈ ਸਭ ਕੁਝ ਹੀ ਹੈ ਜਿੱਥੇ ਘਰ 'ਚ ਥਵਾਕ ਹੋਵੇ ਜਿੱਥੇ ਲੜਾਈ ਝਗੜਾ ਉਥੋਂ ਤਾਂ ਰੱਬ ਵੀ ਡਰਦਾ ਠੀਕ ਹੈ ਮਾਇਆ ਵੀ ਨੇ ਉੱਥੇ ਤਾਂ ਖੜਦੀ ਨਹੀਂ ਖੜਦੀ ਤੇ ਭੈਣ ਭਾਈਆਂ ਨੇ ਤਾਂ ਖੜਨੇ ਕੀ ਹੈ ਖੜਨੇ ਕੀ ਹੈ ਸੱਚੀ ਗੱਲ ਹੈ ਨਾਲੇ ਹੁਣ ਤਾਂ ਮਾਇਆ ਆਪਣੇ ਘਰੇ ਭੱਜ ਕੇ ਆਊਗੀ ਇੱਥੋਂ ਸਾਂਭੀ ਨਹੀਂ ਜਾਣੀ ਸੱਚੀ ਗੱਲ ਹੈ ਗਰੰਟਾਂ ਪਹਿਲਾਂ ਆਪਣੇ ਕੋਲੇ ਆਉਣੀਆਂ ਫੇਰ ਗਾਹਾਂ ਲੋਕਾਂ ਨੂੰ ਆਪਾਂ ਦੇਣੀਆਂ ਆਪਾਂ ਦੇਣੀ ਉਹ ਆਪਾਂ ਦੇਖਣਾ ਦੇਣੀ ਹੈ ਕਿ ਨਹੀਂ ਦੇਣੀ ਤੇ ਨਾਲੇ ਉਹ ਜਿਹੜਾ ਆਪਾਂ ਟੋਬਾ ਦੇਖ ਕੇ ਆਇਆ ਹੁਣ ਉਹ ਤਾਂ ਬਾਲਾ ਪਾਣੀ ਪਾਣੀ ਖੜਾ ਹੈਗਾ ਤੇ ਉੱਥੇ ਆਪਾਂ ਪਾਰਕ ਜ਼ਰੂਰ ਬਣਾਵਾਂਗੇ ਬਣਾਵਾਂਗੇ ਬੱਚੇ ਖੇਡਾਂ ਕਰਨਗੇ ਘਾਹ ਲਾਵਾਂਗੇ ਵਧੀਆ ਉੱਥੇ ਉਹ ਫੁੱਟਬਾਲ ਖੇਡਾਂ ਕਰਨਗੇ ਬੜਾ ਕੁਛ ਕਰਾਂਗੇ ਤੂੰ ਹਜੇ ਤਾਂ ਦੇਖੀ ਤਾਂ ਸਹੀ ਨਾਲੇ ਰੰਗ ਬਰੰਗੇ ਆਪਾਂ ਕੁਰਸੀਆਂ ਧਰਾਂਗੇ ਠੀਕ ਹੈ ਨਾ ਪਰ ਅੱਜ ਤੂੰ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਸਾਰੀਆਂ ਖੁਸ਼ੀਆਂ ਆਪਾਂ ਨੂੰ ਮਿਲ ਗਈਆਂ ਮਿਲ ਗਈਆਂ ਠੀਕ ਹੈ ਨਾ ਜਿਵੇਂ ਤੂੰ ਕਹਿੰਦੀ ਵੀ ਰੋਟੀ ਘਰੋਂ ਖਾ ਕੇ ਜਾਈਏ ਤਾਂ ਚੰਗੀ ਗੱਲ ਆ ਤਾਂ ਚੰਗੀ ਗੱਲ ਆ ਅੱਜ ਤੂੰ ਐਂ ਕਰੀ ਪ੍ਰਸ਼ਾਦ ਕਰ ਲਈ ਬਾਬਿਆਂ ਦੇ ਨਾਂ ਦਾ ਤੇ ਆ ਖਾਣਾ ਤਾਂ ਆਪਾਂ ਹੀ ਹੈ ਹਾਂ ਹਾਂ ਨਾ ਨਾ ਕੋਈ ਗੱਲ ਨਹੀਂ ਠੀਕ ਹੈ ਵਿੱਚ ਦਾਖਾ ਪਾ ਲਈ ਵਧੀਆ ਪ੍ਰਸ਼ਾਦ ਕਰੀ ਤੇ ਬਾਬਿਆਂ ਦਾ ਆਪਾਂ ਭੋਰਾ ਕੱਢ ਕੇ ਮੱਥਾ ਟੇਕ ਦੇਾਂਗੇ ਬਾਕੀ ਆਪਾਂ ਖਾ ਲਾਂਗੇ ਖਾਣਾ ਤਾਂ ਆਪਾਂ ਹੀ ਹੁੰਦਾ ਹੈ ਬਾਬਿਆਂ ਦਾ ਤਾਂ ਨਾਂ ਹੀ ਲੈਣਾ ਹੁੰਦਾ ਹੈ ਇਵੇਂ ਜਿਵੇਂ ਜਦੋਂ ਸਰਪੰਚ ਬਣ ਗਏ ਗਰੰਟਾਂ ਆਪਣੇ ਕੋਲੇ ਲੋਕਾਂ ਨੂੰ ਤਾਂ ਦਿਖਾਵਾ ਹੀ ਕਰਨਾ ਹੁੰਦਾ ਦਿਖਾਵਾ ਹੀ ਕਰਨਾ ਹੈ ਨਾਲੇ ਆਪਣਾ ਇੰਨੇ ਕਨਾਲ ਸਭ ਕੁਝ ਬਣ ਜੂਗਾ ਬਿਲਕੁਲ ਨਾਲੇ ਆਪਾਂ ਲੋਕਾਂ ਦਾ ਬਣਾਵਾਂਗੇ ਠੀਕ ਹੈ ਨਾਲੇ ਆਪਾਂ ਆਪਣਾ ਬਣਾਵਾਂਗੇ ਹਨਾ ਆਹ ਚੀਜ਼ ਹੈ ਤੇ ਸਾਰੇ ਆਪਾਂ ਜਾਏ ਹਾਂ ਹੁਣ ਆਰਾਮ ਕਰ ਲੈ ਬਿੰਦ ਝੱਟ ਠੀਕ ਹੈ ਚਾਹ ਪਾਣੀ ਰੋਟੀ ਖਾ ਕੇ ਫਿਰ ਆਪਾਂ ਚੱਲਾਂਗੇ ਦੁਪਹਿਰ ਤੋਂ ਬਾਅਦ ਹਾਂ ਦੁਪਹਿਰ ਦੀ ਰੋਟੀ ਮੈਂ ਤਿਆਰ ਕਰਦੀ ਹਾਂ ਸਾਰੇ ਵਿਹੜੇ ਵਾਲਿਆਂ ਨੂੰ ਕਹਾਂਗੇ ਉਧਰ ਮਹਿਰਿਆਂ ਦੇ ਘਰੇ ਆਕਰਨੀ ਸਾਰੇ ਆਪਾਂ ਉੱਥੇ ਜਾਇਆ ਮਾ ਹਾਂ ਹਾਂ ਸਹੀ ਗੱਲ ਬੱਲੇ ਬੱਲੇ ਹੈ ਬੱਲੇ ਬੱਲੇ ਹੀ ਆ ਸੱਚੀ ਹੁਣ ਤਾਂ ਮੈਨੂੰ ਨਾ ਮੇਰੇ ਤਾਂ ਜਿਹੜੀ ਧਰਤੀ ਤੇ ਪੈਰ ਨਹੀਂ ਲੱਗਦਾ ਮੈਂ ਸਰਪੰਚ ਨਹੀਂ ਬਣੂ ਸਰਪੰਚਣੀ ਕਿਉਂ ਲੱਗ ਗਿਆ ਨਾ ਹੁਣ ਤਾਂ ਮੈਨੂੰ ਵੀ ਪੂਰੀ ਹਵਾ ਲੱਗ ਗਈ ਹਵਾ ਲੱਗ ਗਈ ਇਹਨੂੰ ਕਹਿੰਦੇ ਨੇ ਸਰਪੰਚੀ ਤੇ ਵਧੀਆ ਹਵਾ ਸੱਚੀ ਗੱਲ ਆ ਤਾਂ ਮੈਂ ਕਹਿ ਦਾਂ ਦੀ ਕਿਵੇਂ ਮੁੱਛਾਂ ਜਾਂ ਨੂੰ ਵੱਟ ਦਿੰਨਾ ਤੂੰ ਤੈਨੂੰ ਬਾਹਰਲੀ ਹਵਾ ਸਰਪੰਚੀ ਦੀ ਲੱਗ ਗਈ ਲੱਗ ਗਈ ਤੇ ਮੈਨੂੰ ਵੀ ਸਰਪੰਚਣੀ ਦੀ ਹਵਾ ਤੇ ਲੱਗ ਗਈ ਹਾਂ ਚੱਲ ਠੀਕ ਹੈ ਠੀਕ ਹੈ ਮੈਂ ਘਰ ਦਾ ਕੰਮ ਧੰਦਾ ਨਿਬੇੜਦੀ ਆਂ ਤੇ ਆਪਾਂ ਆਥਣ ਜੇ ਫੇਰ ਗੇੜਾ ਲਾਇਆ ਮਾਂ ਆਉਣ ਨਾਲੇ ਹੁਣ ਮੇਰੀ ਗੱਲ ਸੁਣ ਲੈ ਆਥਣ ਤੜਕੀ ਬੰਦੇ ਘਰੇ ਮਿਲਦੇ ਆ ਕੰਮ ਦਾ ਟਾਈਮ ਹੈ ਕੌਣ ਘਰੇ ਮਿਲਦਾ ਦਿਨੇ ਠੀਕ ਹੈ ਆਥਣ ਤੜਕੇ ਗੇੜਾ ਜ਼ਰੂਰ ਲਾਇਆ ਕਰਾਂਗੇ ਮੈਂ ਤਾਂ ਨੇਰੇ ਉੱਠ ਕੇ ਕੰਮ ਨਿਬੇੜਦਿਆ ਕਰੂੰ ਘਰ ਦੇ ਠੀਕ ਹੈ ਚੰਗਾ ਚੰਗਾ ਸ਼ੁਕਰ ਹੈ ਹਜੇ ਤਾਂ ਤੈਨੂੰ ਭਗਵਾਨ ਨੇ ਅਸਲੀ ਗੱਲਾਂ ਤਾਂ ਮੈਂ ਦੱਸੀਆਂ ਨਹੀਂ ਵੀ ਮੈਨੂੰ ਕੀ ਹਾਸਲ ਹੁੰਦੀਆਂ ਚੰਨੀ ਪ੍ਰਧਾਨ ਲੋਕਾਂ ਦੀ ਨਜ਼ਰ 'ਚ ਮਰ ਗਿਆ ਪਰ ਜਿੱਥੇ ਮੈਂ ਉਹਨੂੰ ਯਾਦ ਕਰ ਲੈਂਦਾ ਨਾ ਉੱਥੇ ਹੀ ਆ ਖੜਦਾ ਅਤੇ ਨਾਲੇ ਬਰਾਬਰ ਉਹ ਮੇਰੇ ਕੰਮ ਵੀ ਕਰਾਉਂਦਾ ਪਤਾ ਨਹੀਂ ਕੀ ਜਾਦੂ ਹੈ ਉਹ ਮਰਿਆ ਨਹੀਂ ਉਹ ਤਾਂ ਮੇਰੇ ਕੋਲ ਫਿਰਦਾ ਰਹਿੰਦਾ ਮੈਨੂੰ ਕਾਹਦਾ ਡਰ ਹੈ ਚਰਨੇ ਨੂੰ ਮੈਂ ਕੀ ਲਈ ਬੈਠਾ ਭਗਵਾਨ ਨੇ ਬਿਕਰ ਵੀ ਫਿਰਦਾ ਸੀ ਇੱਥੇ ਆਇਆ ਸੀ ਮੇਰੇ ਕੋਲੇ ਬਥੇਰਾ ਇਕੱਠ ਸੀ ਉਹਦੇ ਮਗਰ ਬੰਦੇ ਸਾਰੇ ਆਪਣੇ ਸੀ ਉਹਦੇ ਮਗਰ ਵੋਟਾਂ ਸਾਰੇ ਦੀਵਾਲੀ ਵਾਂਗੂ ਪਟਾਕਿਆਂ ਨੂੰ ਤੈਨੂੰ ਠੋਕ ਕੇ ਪਾਵਾਂਗੇ ਆਪਣੇ ਬੰਦੇ ਉਹਨੂੰ ਐਂ ਕਹੀ ਜਾਂਦੇ ਐਂ ਤਾਂ ਮਨ ਤਾਂ ਖੜਾਉਣੀ ਹੁੰਦਾ ਜਿੰਨੇ ਮਰਜ਼ੀ ਤਰਲੇ ਕਰ ਲਾ ਘਰਾਂ ਚ ਜਾ ਕੇ ਵੋਟ ਤਾਂ ਸਰਪੰਚ ਚਾਨੇ ਨੂੰ ਪੈਣੀ ਹੈ ਸਾਰੀ ਆਹ ਗੱਲ ਹੁੰਦੀ ਹੈ ਤੂੰ ਤਾਂ ਉਹ ਵੀ ਡਰ ਗਈ ਸੀਗੀ ਚੱਲ ਕੋਈ ਗੱਲ ਨੀ ਆਹ ਸਿਉਂਦੀ ਇੱਕ ਦੋ ਦਿਨਾਂ ਚ ਚੰਗਾ ਬਰਾਬਰ ਕੱਢੂ ਚਰਨੇ ਦੀ ਐਂ ਬੰਝ ਕਿਤੇ ਅਸੀਂ ਕੱਢਣ ਦਿੰਦੇ ਆ ਬਰਾਬਰ ਤੈਨੂੰ ਚਰਨਾ ਹੀ ਜਿੱਤਣਾ ਜਿੰਨਾ ਮਰਜ਼ੀ ਜ਼ੋਰ ਲਾ ਲਾ ਸੋਚ ਲੱਗੀ ਪਈ ਹੈ ਵੀ ਜਿੱਤ ਜੀ ਤਾਂ ਚੰਗੀ ਗੱਲ ਆ ਫਿਰ ਤਾਂ ਜੇ ਸਰਪੰਚਣੀ ਬਣ ਗਈ ਨਾ ਮੈਂ ਮੇਰੀ ਪਿੰਡ ਦੇ ਵਿੱਚ ਬੱਲੇ ਬੱਲੇ ਹੋ ਜੂਗੀ ਹਰੇਕ ਮੈਨੂੰ ਸਰਪੰਚ ਨਹੀਂ ਕਹਿ ਕੇ ਬੁਲਾਇਆ ਕਰੂਗਾ ਕੋਈ ਗੱਲ ਨਹੀਂ ਪਰਮਾਤਮਾ ਭਲੀ ਕਰੂਗਾ ਮੈਂ ਦੱਸ
ਮਨਜੀਤ ਕੁਰੇ ਹਾਂ ਹਾਂ ਉਹ ਚਾਚੂ ਦਾ ਕੀ ਹਾਲ ਹੈ ਪਹਿਲਾਂ ਦੱਸ ਕੇ ਫਟਾਫਟ ਲੈ ਚਾਹ ਬਥੇਰੀ ਦੇਗਾ ਉਬਲੇ ਪਿਆ ਚਾਹ ਦਾ ਦੇਗਾ ਉਬਲੇ ਪਿਆ ਹਾਂ ਹਾਂ ਸ਼ੁਕਰ ਹੈ ਬਸ ਠੀਕ ਹੈ ਰੋਟੀ ਸਬਜ਼ੀ ਬਣੀ ਜਾਂਦੀ ਆ ਠੀਕ ਹੈ ਲਾ ਰੱਖੀ ਨੇ ਮੈਂ ਤਵੀ ਚੜਾ ਰੱਖੀ ਆ ਬਸ ਠੀਕ ਹੈ ਪਤਾ ਤਾਂ ਹੈਗਾ ਨਾ ਹੁਣ ਬੋਟਾ ਬੋਟਾ ਦਾ ਕੀ ਮਾਹੌਲ ਹੈ ਬੋਟਾ ਦਾ ਤੂੰ ਪੁੱਛਣਾ ਬੱਲੇ ਬੱਲੇ ਹੋ ਗਈ ਬੋਟਾ ਪਈ ਜਾਣੀਆਂ ਨੇ ਇਹ ਪਰਮਾਤਮਾ ਸ਼ੁਕਰ ਹੈ ਹਾਂ ਮੇਰੇ ਦਿਲ ਦੀ ਤਮੰਨਾ ਪੂਰੀ ਕਰ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਮੈਂ ਤਾਂ ਇਹ ਕਹਿਣੀ ਆ ਪਰ ਮੈਨੂੰ ਬਾਲਾ ਫਿਕਰ ਸੀਗਾ ਹਾਂ ਤੇ ਵੀ ਕਿਤੇ ਫੋਨ ਉੱਥੋਂ ਆਏ ਜਿਹੜੇ ਮੁੰਡੇ ਉੱਥੇ ਬਹਾਏ ਹੋਏ ਨੇ ਗਿਣਤੀ ਵਾਲੇ ਗਿਣਤੀ ਵਾਲੇ ਨੇ ਗਿਣਤੀ ਵਾਲੇ ਕਰ ਲਾ ਮੈਂ ਗੱਲ ਕਰ ਲਾ ਫਿਰ ਤੇਰੀ ਗੱਲ ਮੈਂ ਫਿਰ ਦੁਬਾਰੇ ਸੁਣਦਾ ਹੈਲੋ ਹੈਲੋ ਹਾਂਜੀ ਵਿਕਰ ਸਿੰਘ ਜੀ ਹਾਂਜੀ ਹਾਂਜੀ ਬੰਨ ਵਾਲੀ ਹੋਈ ਬਸ ਸਰਪੰਚ ਤੁਸੀਂ ਹਾਂ ਹੁਣੇ ਪਤਾ ਲੱਗਣ ਲੱਗ ਗਿਆ ਦੇਖ ਚਾਹ ਪਾਣੀ ਬਣਿਆ ਪਿਆ ਰੋਟੀ ਬਣੀ ਜਾਂਦੀ ਹੈ ਦੇਗਾ ਚਾਹ ਦਾ ਭਰਿਆ ਪਿਆ ਪੂਰਾ ਉਬਲ ਗਿਆ ਸਾਰੇ ਬਣੀ ਪਈ ਤਿਆਰ ਹੈ ਤੇ ਹਾਂ ਰਹੀ ਗੱਲ ਕੌੜੇ ਪਾਣੀ ਦੀ ਉਹ ਆਪਾਂ 2:30 ਵਜੇ ਕਰ ਦਿਆਂਗੇ ਸ਼ੁਰੂ ਠੀਕ ਹੈ ਤੇ ਜਦੋਂ ਗਿਣਤੀ ਹੁੰਦੀ ਰਹਿੰਦੀ ਮੈਨੂੰ ਨਾਲ ਦੀ ਨਾਲ ਦੱਸੀ ਚਲੋ ਕਿਉਂਕਿ ਫਿਰ ਮੈਂ ਇੱਥੇ ਆ ਨਹੀਂ ਸਕਦਾ ਮੈਂ ਹੁਣ ਬਾਹਰ ਅੰਦਰ ਭੱਜਿਆ ਫਿਰਦਾ ਕਰਦਾ ਤੇਰੇ ਕੌੜੇ ਹਾਂ ਬਸ ਠੀਕ ਹੈ ਇੱਧਰਲਾ ਕੰਮ ਤੁਸੀਂ ਕਰਿਓ ਆਹ ਕੌੜੇ ਪਾਣੀ ਦਾ ਫਿਕਰ ਨਾ ਕਰ ਬਸ ਘੰਟਾ ਕੁ ਠਹਿਰ ਠੀਕ ਹੈ ਕਿਉਂ ਮਨਜੀਤ ਕੁਰੇ ਸ਼ੁਕਰ ਹੈ ਪਰਮਾਤਮਾ ਨੇ ਆਪਣੀ ਬਾਹ ਵਾਲੀ ਸੋਹਣੀ ਫੜ ਲਈ ਮੈਂ ਕਹਿੰਦਾ ਸ਼ੁਕਰ ਹੈ ਹਾਂ ਉਹਦਾ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੀ ਆ ਵੀ ਪਰਮਾਤਮਾ ਸ਼ੁਕਰ ਆ ਤੇ ਮੈਨੂੰ ਤਾਂ ਬਾਲਾ ਵੱਡਾ ਡਰ ਸੀਗਾ ਤੇ ਨਾਲੇ ਦੂਜੀ ਗੱਲ ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਤੇ ਹਾਰ ਹੂਰ ਵਾਸਤੇ ਕਿਹਾ ਹੋ ਸੱਚ ਤੂੰ ਹਾਰ ਤਾਂ ਪੈਸਿਆਂ ਵਾਲੇ ਕਹੀ ਹਾਂ ਵੀ ਪੈਸਿਆਂ ਵਾਲੇ ਹਾਰ ਤਿਆਰ ਕਰਦੇ ਕਹੀ ਦੇ ਤੂੰ ਬਾਕੀ ਕੰਮ ਹੁਣ ਤੂੰ ਵੀ ਸੰਭਾਲ ਲੈ ਮੈਥੋਂ ਸਾਰੇ ਕੰਮ ਨਹੀਂ ਸੰਭੇ ਜਾਂਦੇ ਚੱਲ ਕੋਈ ਨਾ ਮਾਪੇ ਫੋਨ ਕਰ ਦੂੰਗੀ ਲੋਕਾਂ ਦਾ ਹਾਰ 500 ਵਾਲੇ ਕਰਾ ਦਾ ਜਿੰਨੇ ਮਰਜ਼ੀ ਕਰਾ ਲੈ ਹੁਣ ਧਿਆਨ ਨਾਲ ਕਰਾ ਲੈ ਤੇ ਇਹ ਤੇਰੀ ਜ਼ਿੰਮੇਵਾਰੀ ਹੈ ਨਾਲੇ ਗੱਲ ਉਹ ਹਾਰ ਤਾਂ ਆਪਣੇ ਘਰੀ ਰਹਿਣਾ ਨਾਲੇ ਵੈਲੋ ਜੀ ਬਣ ਜੂਗੀ ਵੈਲੋ ਬਣ ਜੂਗੀ ਹਾਂ ਹਾਂ ਜਦ ਅਗਲਾ ਕਹਿੰਦਾ ਨੋਟਾਂ ਵਾਲੇ ਹਾਰ ਪਾਏ ਹੋਏ ਤੇ ਨਾਲੇ ਹਲਵਾਈ ਨੂੰ ਫੋਨ ਕਰ ਦਿੰਦਾ ਡੱਬੇ ਡੁੱਬੇ ਕਰਾ ਲਾ ਤਿਆਰ ਆਪਾਂ ਤਾਂ ਉੱਥੋਂ ਡੱਬੇ ਵੰਡਦੇ ਹੀ ਆਵਾਂਗੇ ਠੀਕ ਹੈ ਉਹ ਵੀ ਮੈਂ ਕਰ ਦਿੰਦਾ ਕਿਹੜੀਆਂ ਜ਼ਿੰਮੇਵਾਰੀਆਂ ਸੰਭਾਲਣਾ ਸਾਰੀਆਂ ਹੁਣ ਕੋਈ ਨਾ ਕੋਈ ਨਾ ਬਸ ਜ਼ਿੰਮੇਵਾਰੀ ਕੀ ਆਪਾਂ ਸਾਹਮਣੇ ਜ਼ਿੰਮੇਵਾਰੀ ਹੁਣ ਤਾਂ ਸਾਹਮਣੇ ਤੇਰੇ ਮੈਂ ਕਹਿੰਦੀ ਮੈਂ ਤਾਂ ਧਰਤੀ ਤੇ ਪੈਰ ਨਹੀਂ ਲੱਗਦਾ ਬਸ ਠੀਕ ਹੈ ਚੰਗਾ ਫਿਰ ਮੈਂ ਜਾਣਾ ਕਹਿ ਕੇ ਆਉਣਾ ਵਗ ਜਾ ਮੇਰੇ ਮੁੰਡਿਆਂ ਦਾ ਇੰਤਜ਼ਾਮ ਤਾਂ ਕਰਦਾ ਦਾਰੂ ਦਰੂ ਵਾਲਾ ਠੀਕ ਹੈ ਤੇ ਵਗ ਜਾ ਤੂੰ ਆਹੋ ਹੁਣ ਖੁੱਲੀ ਚੱਲਣ ਦੇ ਪਰਵਾਹ ਨਾ ਮੰਨੀ ਕਿਸੇ ਚੀਜ਼ ਦੀ ਜਿਹੀ ਜੀ ਪੀਣਗੇ ਨਾ ਮੁੰਡੇ ਉਹੋ ਜਿਹੀ ਲਿਆ ਕੇ ਦੇ ਦੀ ਡੱਬੇ ਕਮੀਨੀ ਗੱਲ ਜੀ ਨਾ ਕਰੀ ਕਿਤੇ ਕਨੂਸੀ ਵਰਤੀ ਜਾਵੇ ਹੁਣ ਮੈਨੂੰ ਕੋਈ ਪਰਵਾਹ ਨਹੀਂ ਜਿੰਨੀ ਮਰਜ਼ੀ ਦਾਰੂ ਚੱਲੇ ਜਿੰਨੀ ਮਰਜ਼ੀ ਮਠਿਆਈ ਚੱਲੇ ਪਰ ਸਰਪੰਚਣੀ ਕਹਾਉਣਾ ਕਿਹੜਾ ਸੌਖੀ ਗੱਲ ਆ ਹੁਣ ਤਾਂ ਸਾਰਾ ਪਿੰਡ ਦੇਖੇ ਸਹੀ ਸਰਪੰਚਣੀ ਜੀ ਫਲਾਨਾ ਕੰਮ ਕਰੋ ਸਾਡਾ ਹੁਣ ਤਾਂ ਸਰਪੰਚਣੀ ਕਹਾ ਲੂੰ ਮੈਂ ਤਾਂ ਇਹਨੂੰ ਐਵੇਂ ਸਮਝਦੀ ਸੀ ਵੀ ਇਹਨੂੰ ਲੋਕ ਲਾਰੇ ਐਵੇਂ ਲਾਈ ਜਾਂਦੇ ਆ ਪਰ ਇਹਦੀ ਤਾਂ ਜਿਹੜੀ ਸੱਚਾਈ ਸੀ ਨਾ ਕਹਿੰਦਾ ਸੀ ਲੋਕਾਂ ਦੇ ਸਿਰ 'ਤੇ ਸੱਚਾਈ ਦਿਖਾਉਂਦਾ ਸੀ ਉਹ ਅੱਜ ਮੂਹਰੇ ਆ ਗਈ ਤੂੰ ਵੀ ਜਾ ਕੇ ਦੇਖ ਆ ਪੋਲੀਆਂ 'ਤੇ ਜਿੱਥੇ ਵੋਟਾਂ ਪੈਂਦੀਆਂ ਨੇ ਸਭ ਜਾਂਦੇ ਨੇ ਅਤੇ ਤੂੰ ਜਾਂਦਾ ਤੂੰ ਮੌਜਣਾ ਪਿਆ ਹੈਗਾ ਜਦੋਂ ਮੈਂ ਪਹਿਲਾਂ ਵੋਟ ਨਹੀਂ ਮੰਗਣ ਆ ਕਿਸੇ ਘਰੇ ਅਤੇ ਹੁਣ ਉੱਥੇ ਕਰਨਾ ਮੇਰੇ ਬੰਦੇ ਹੈਗੇ ਆ ਸਾਰਾ ਕੁਛ ਆਪ ਹੀ ਕਰਨਗੇ ਉਹ ਮੈਨੂੰ ਤਾਂ ਜਾਣ ਦੀ ਲੋੜ ਹੀ ਨਹੀਂ ਮੈਂ ਤਾਂ ਫੋਨ ਦਾ ਇੰਤਜ਼ਾਰ ਕਰਦਾ ਮੇਰੇ ਕੋਲ ਫੋਨ ਆਵੇ ਤਾਂ ਮੈਨੂੰ ਪਤਾ ਲੱਗੇ ਉਹ ਤਾਂ ਠੀਕ ਹੈ ਬੇ ਵੀ ਜਾਣ ਦਾ ਹੱਕ ਬਣਦਾ ਹੈਗਾ ਕੋਈ ਨਹੀਂ ਜਿਹੜਾ ਮੈਂ ਜਾ ਗਿਆ ਸੀ ਸਾਈਨ ਫੋਨ ਕਰਿਆ ਸੀਗਾ ਇਹ ਤੋਂ ਬਾਅਦ ਤਾਂ ਹੁਣ ਸਾਈਨ ਕਰਨ ਵੇਲੇ ਜਾਣਾ ਪਊਗਾ ਉਹਨੇ ਜਿੱਥੇ ਤਾਂ ਮੈਨੂੰ ਲੋੜ ਹੀ ਨਹੀਂ ਹਾਏ ਵੇ ਅੰਕਲ ਤੁਸੀਂ ਆਏ ਪਏ ਹੋ ਤੁਹਾਨੂੰ ਕੋਈ ਸੋਚ ਸੋਚ ਹੈ ਹੀ ਨਹੀਂ ਕਾਹਦੀ ਸੋਚ ਆ ਪਿੰਡ 'ਚ ਨਾ ਰੋਲਾ ਪਿਆ ਪਿਆ ਵਿਕਰ 100 ਵੋਟ ਅੱਗੇ ਆਪਣੇ ਤੋਂ ਸੁੱਗਲ ਹੱਡੀ ਜੀ ਮੈਂ ਤਾਂ ਕਹੀ ਜਾਨੀ ਆ ਉਹ ਫੇਕ ਡੈਸ਼ ਨਾ ਉੱਡੋ ਉੱਡੀ ਇਹ ਹੁੰਦੇ ਆਪਣੇ ਗਰੁੱਪ ਬਣੇ ਹੁੰਦੇ ਆ ਪਰਲੇ ਪਾਸੇ ਕੋਈ ਕਿਸੇ ਪਾਸੇ ਵੱਧ ਵੋਟ ਹੁੰਦੀ ਕਿਸੇ ਵੀ ਘੱਟ ਹੁੰਦੀ ਆ ਕੋਈ ਬੰਦਾ ਮੂਰੇ ਹੋ ਜਾਂਦਾ 100-100 ਇਹਦਾ ਹਜ਼ਾਰਾਂ ਦਾ ਫਰਕ ਪੈ ਜਾਂਦਾ ਨਾ ਬੇਬੇ ਆਪਾਂ ਨਹੀਂ ਜਿੱਤਦੇ ਹਰ ਗਏ ਆਪਾਂ ਤਾਂ ਮੈਂ ਤਾਂ ਕਹੀ ਜਾਨੀ ਸਰਪੰਚ ਨੂੰ ਵੀ ਜਾਣਾ ਚਾਹੀਦਾ ਇਹਨੂੰ ਇਹ ਤਾਂ ਪਿਆ ਕਰੇ ਬੇਬੇ ਆਪਾਂ ਵੀ ਅੰਕਲ ਦੇ ਸਿਰ ਤੇ ਰਹਿ ਗਏ ਮਾੜੀ ਮੋਟੀ ਹਿੰਮਤ ਆਪਾਂ ਮਾਵਾਂ ਧੀਆਂ ਨੇ ਵੀ ਨਹੀਂ ਕੀਤੀ ਹੈਗੀ ਉਹੀ ਤਾਂ ਆਪਾਂ ਦਾ ਬੈਠੇ ਹਾਂ ਜਦੋਂ ਮੈਂ ਤੈਨੂੰ ਕਹਿਤਾ ਨਾ ਭਰੋਸਾ ਕੋਈ ਚੀਜ਼ ਹੁੰਦੀ ਹੈ ਮੈਂ ਪਰਮਾਤਮਾ ਦੇ ਭਰੋਸਾ ਰੱਖਣ ਵਾਲਾ ਬੰਦਾਗਾ ਬਸ ਅੰਕਲ ਫਿਰ ਤਾਂ ਪਰਮਾਤਮਾ ਨੇ ਨਾ ਜਿਤਾ ਤਾ ਉਹਨੂੰ ਸੁਕੜੇ ਜੇ ਨੂੰ ਹੁਣ ਤਾਂ ਰੱਬ ਰੱਬ ਕਰੋ ਲੈ ਕਿਉਂ ਰੱਬ ਰੱਬ ਕਰਕੇ ਰੱਬ ਰੱਬ ਤਾਂ ਕਰੋ ਮੈਂ ਤਾਂ ਕਹਿੰਦਾ ਰੱਬ ਰੱਬ ਨਾ ਕਰੋ ਰੱਬ ਰੱਬ ਕਰਨਾ ਕੋਈ ਮਾੜਾ ਤਾਂ ਨਹੀਂ ਵਾਹਿਗੁਰੂ ਕਰੋ ਪਰ ਐਂ ਕਰੋ ਆਪਾਂ ਜਿੱਤ ਗਏ ਤੂੰ ਜਿੱਤ ਗਈ ਭਰੋਸਾ ਰੱਖ ਤੈਨੂੰ ਮੇਰੇ ਤੇ ਭਰੋਸਾ ਨਹੀਂ ਵੀ ਇੱਕ ਗੱਲ ਦੱਸ ਪਹਿਲਾਂ ਮੈਨੂੰ ਤੁਹਾਡੇ ਤੇ ਹੀ ਭਰੋਸਾ ਰੱਬ ਤੇ ਹੀ ਭਰੋਸਾ ਪਰ 100 ਵੋਟ ਅੰਕਲ ਥੋੜੀ ਨਹੀਂ ਹੁੰਦੀ ਵੋਟ ਨਾ ਇੱਕ ਵੀ ਵੱਧ ਹੋ ਜਾਂਦੀ ਉਹ ਵੀ ਹਰਾ ਦਿੰਦੀ ਬੰਦੇ ਨੂੰ 100 ਦੱਸਿਆ ਜੇ ਤੂੰ ਮੈਨੂੰ ਆ ਕੇ ਐਂ ਵੀ ਕਹਿ ਦਿੰਦਾ ਨਾ ਵੀ ਵਿਕਰ 1000 ਵੋਟ ਮੂਰਿਆ ਮੈਨੂੰ ਤਾਂ ਵੀ ਕੋਈ ਡਰ ਨਹੀਂ ਸੀਗਾ
ਮੈਂ ਤੈਨੂੰ ਸਿੱਧੀ ਗੱਲ ਆ ਅਤੇ ਵੋਟ ਹੀ 100 ਆ ਤੇ 100 ਵੋਟ ਆ ਫਿਰ ਤਾਂ ਮੈਨੂੰ ਜਮੀ ਚਿੰਤਾ ਨਹੀਂ ਫਿਰ ਕਿੱਡੀ ਗੱਲ ਆ ਇੱਧਰਲੇ ਪਾਸੇ ਆਉਣ ਦੇ ਜਿਹੜੇ ਪਾਸੇ ਆਪਣੀ ਵੋਟ ਜ਼ਿਆਦੇ ਆ ਉਹ ਛੱਪੜਾਂ ਵਾਲੇ ਪਾਸੇ ਵੋਟ ਸਾਰੇ ਆਪਣੂ ਹੀ ਹੈ ਇਹ ਪਿੰਡ ਦਾ ਭਰਾਵਾ ਹੁੰਦਾ ਕਿਸੇ ਪਾਸੇ ਵੋਟ ਵੱਧ ਹੁੰਦੀ ਹੈ ਕਿਸੇ ਪਾਸੇ ਘੱਟ ਹੁੰਦੀ ਹੈ ਤੈਨੂੰ ਪਤਾ ਮੈਂ ਤੇਰੇ ਕੋਲ ਤਾਂ ਦੱਸਿਆ ਨਹੀਂ ਗੱਲ ਅੱਜ ਦੱਸ ਦਾਂਗਾ ਜਿਹੜੀ ਐਮ ਐਲ ਏ ਆ ਨਾ ਪੂਰੀ ਸਪੋਰਟ ਉਹਨੇ ਕਰੀ ਹੈ ਸਾਰੇ ਪਿੰਡਾਂ 'ਚ ਉਹਨੇ ਘੱਟੋ ਘੱਟ ਕਰੋੜਾਂ ਰੁਪਏ ਵੰਡਤਾ ਚਾਰ ਚਾਰ ਹਜ਼ਾਰ ਰੁਪਏ ਇੱਕ ਵੋਟ ਦਾ ਦਿੱਤਾ ਗਾ ਮੈਂ ਤਾਂ ਉਹਦੇ ਤੈਨੂੰ ਤਾਂ ਦੱਸਿਆ ਮੈਂ ਹਜ਼ਾਰ ਇਹ ਚਿੰਤਾ ਕਰਨ ਲੱਗ ਜੂ ਵੀ ਇੰਨੇ ਉਹਨੇ ਪੈਸੇ ਵੰਡਤੇ ਉਹ ਤਾਂ ਕਰਕੇ ਜਿਹੜੀ ਵੋਟ ਲੈ ਕੇ ਜਾਊਗਾ ਉਹ ਪੈਸੇ ਦੇ ਸਿਰ 'ਤੇ ਲੈ ਕੇ ਜਾਊਗਾ ਪਰ ਮੈਨੂੰ ਫਿਰ ਵੀ ਭਰੋਸਾ ਗਾ ਵੀ ਆਪਾਂ ਹਾਰਦੇ ਨਹੀਂ ਗੇ ਜਿਹੜੀ ਆਪਣੀ ਪੱਕੀ ਵੋਟ ਆ ਨਾ ਕਿਤੇ ਨਹੀਂ ਜਾਂਦੀ ਮੈਂ ਸਾਹ ਲਾਈ ਬੈਠਾਂਗਾ ਉਹ ਬੰਦਾ ਬਹੁਤ ਹੁਸ਼ਿਆਰ ਹੈ ਪੰਚ ਕਿਉਂ ਨਹੀਂ ਮੰਨਦਾ ਹੁੰਦਾ ਤੂੰ ਗੱਲ ਚੱਲ ਕੋਈ ਨਾ ਮਾਂ ਛੱਡ ਦੇ ਟੈਨਸ਼ਨ ਪਹਿਲਾਂ ਕਿਹੜਾ ਆਪਾਂ ਸਰਪੰਚੀ ਦੇ ਸਿਰੋਂ ਖਾਂਦੇ ਸੀ ਬਣ ਗਏ ਤਾਂ ਠੀਕ ਆ ਨਹੀਂ ਹਰ ਤਾਂ ਜਾਵਾਂਗੇ ਲੈ ਕਮਾਲ ਹੈ ਮੈਂ ਕਹਿੰਦਾ ਸੋਨੂੰ ਜਮੀ ਵਿਸ਼ਵਾਸ ਨਹੀਂ ਰੱਬ ਦੇ ਨਾਂ ਤੇ ਕਿਸੇ ਬੰਦੇ ਨੂੰ ਤਾਂ ਪੈਸੇ ਚਾਹੀਦੇ ਆ ਉਹਦੇ ਮੁੱਕਰ ਜਾਂਦੇ ਨੇ ਅਗਲੇ ਕੋਈ ਨੀ ਤੂੰ ਮਾੜਾ ਮੋਟਾ ਕੰਮ ਕਰ ਲਾ ਕੋਈ ਚੱਕਰ ਨੀ ਕੋਈ ਗੱਲ ਨੀ ਆਪਣੇ ਕੋਲ ਫੋਨ ਆਉਣ ਵਾਲਾ ਹੀ ਹੈ ਸਭ ਤੁਸੀਂ ਜਿੱਤ ਗਏ ਫਿਰ ਮੈਂ ਬੋਲ ਮਾਰੂੰਗਾ ਐਵੇਂ ਤੂੰ ਉਹ ਕਰੀ ਜਾਂਦੀ ਤੁਸੀਂ 10 ਮਿੰਟ ਕੰਮ ਕਰ ਲਓ ਜੇ ਤੂੰ ਕਹਿੰਦਾ ਨਹੀਂ ਹਰਦੀ ਤਾਂ ਨਹੀਂ ਹਰਦੇ